ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਸਿੱਖ ਚੈਨਲ ਤੇ ਸਿੱਖ ਚੈਨਲ ਤੁਹਾਨੂੰ ਜੀ ਆਇਆਂ ਨੂੰ ਵੈਲਕਮ ਤੇ ਸਵਾਗਤ ਕਰਦੇ ਹਾਂ ਜੀ। ਕਿੱਦਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ? ਬਿਲਕੁਲ ਜੀ। ਅਸੀਂ ਹਮੇਸ਼ਾ ਹੀ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਗੁਰੂ ਮਹਾਰਾਜ ਤੁਹਾਨੂੰ ਸਾਰਿਆਂ ਨੂੰ ਹੀ ਚੜ੍ਹਦੀ ਕਲਾ ਵਿੱਚ ਰੱਖਣ, ਜਿੱਥੇ ਵੀ ਉਹ ਸੁਖੀ ਵਸੋ। ਤੇ ਬਿਲਕੁਲ ਜੀ, ਕੱਲ ਤੁਸੀਂ ਵੈਦਰ ਵੀ ਹੁਣ ਚੇਂਜ ਹੋਣਾ ਸ਼ੁਰੂ ਹੋ ਗਿਆ ਹੈ, ਦੇਖ ਸਕਦੇ ਆ ਤੁਸੀਂ। ਆਪਾਂ ਨੂੰ ਕੱਲ ਥੋੜਾ ਥੋੜਾ ਹੁਣ ਠੰਡ ਮਹਿਸੂਸ ਹੋਣ ਲੱਗੀ ਆ। ਤੇ ਹਮੇਸ਼ਾ ਦੀ ਤਰ੍ਹਾਂ ਅਸੀਂ ਵੀ ਇਹ ਕਹਿੰਦੇ ਆ ਕਿ ਜਦੋਂ ਇਹੋ ਜਿਹਾ ਮੌਸਮ ਚੇਂਜ ਹੁੰਦੇ ਹਨ ਤੇ ਆਪਣੇ ਆਪ ਨੂੰ ਜ਼ਰੂਰ ਕਵਰ ਕਰਨਾ ਚਾਹੀਦਾ ਹੈ, ਆਪਣੇ ਆਪ ਨੂੰ ਮੌਸਮ ਦੇ ਹਿਸਾਬ ਨਾਲ ਚੇਂਜ ਕਰਨਾ ਚਾਹੀਦਾ ਹੈ। ਤੇ ਅੱਜ ਦਾ ਸਾਡਾ ਟੌਪਿਕ ਵੀ ਕੁਝ ਐਸਾ ਹੀ ਹੋਵੇਗਾ ਜੋ ਤੁਸੀਂ ਦੇਖ ਕੇ ਹੈਰਾਨ ਹੀ ਹੋ ਰਹਿ ਜਾਓਗੇ। ਤੇ ਕੱਲ ਜੀ ਤੁਸੀਂ ਸਾਰਿਆਂ ਨੇ ਨਗਰ ਕੀਰਤਨ ਦਾ ਆਨੰਦ ਮਾਣਿਆ ਤੇ ਤੁਸੀਂ ਸਾਰੇ ਹੀ ਬੜੇ ਪਿਆਰ ਦੇ ਨਾਲ ਉੱਥੇ ਸਾਰੇ ਮਿਲੇ। ਤੇ ਸਿੱਖ ਚੈਨਲ ਦੀ ਟੀਮ ਸਾਰੀ ਹੀ ਉੱਥੇ ਪਹੁੰਚੀ ਹੋਈ ਸੀ। ਤੇ ਸੰਗਤਾਂ ਨੇ ਮੈਨੂੰ ਸਪੈਸ਼ਲ ਕਿਹਾ ਕਿ ਸਿੱਖ ਚੈਨਲ ਦਾ ਧੰਨਵਾਦ। ਬਿਲਕੁਲ ਜੀ, ਸਿੱਖ ਚੈਨਲ ਦਾ ਧੰਨਵਾਦ ਤੁਸੀਂ ਹੀ ਕਰਨਾ। ਤੇ ਸਿੱਖ ਚੈਨਲ ਤੁਹਾਡੇ ਹੀ ਆਸਰੇ ਚੱਲਦਾ ਹੈ, ਤੁਹਾਡੇ ਨਾਲ ਹੀ ਚੱਲਦਾ ਹੈ। ਜਿੱਥੇ ਤੁਸੀਂ ਸਿੱਖ ਚੈਨਲ ਨੂੰ ਯਾਦ ਕਰਦੇ ਹੋ, ਹਮੇਸ਼ਾ ਹੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਿੱਖ ਚੈਨਲ ਚੱਲਦਾ ਹੈ ਤੇ ਤੁਹਾਡੇ ਆਸ਼ੀਰਵਾਦ ਦੇ ਨਾਲ ਹੀ ਚੱਲਦਾ ਹੈ। ਕੱਲ ਆਪ ਸਾਰਿਆਂ ਨੇ ਬਹੁਤ ਹੀ ਪਿਆਰ ਦਿੱਤਾ, ਬਹੁਤ ਹੀ ਸਤਿਕਾਰ ਕੀਤਾ ਤੇ ਆਪ ਸਾਰਿਆਂ ਦਾ ਹੀ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਵਸ ਦੀ ਆਪ ਸਾਰਿਆਂ ਨੂੰ ਵੀ ਲੱਖ ਲੱਖ ਵਧਾਈ ਹੋਵੇ। ਆਪਾਂ ਹਮੇਸ਼ਾ ਹੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਇਸ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਹੈ, ਗੁਰੂ ਦੀ ਬਾਣੀ ਦੇ ਨਾਲ ਲਾਇਆ ਹੈ। ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਵੀ ਗੁਰੂ ਦੀ ਬਾਣੀ ਨੂੰ ਪੜ੍ਹੀਏ, ਗੁਰੂ ਦੀ ਬਾਣੀ ਤੇ ਅਮਲ ਕਰੀਏ ਤੇ ਗੁਰੂ ਦੀ ਬਾਣੀ ਨੂੰ ਹਮੇਸ਼ਾ ਹੀ ਯਾਦ ਰੱਖੀਏ। ਸੋ ਇਹੀ ਸਾਡਾ ਸਿੱਖ ਹੋਣ ਦੇ ਨਾਤੇ ਹੈ, ਕਿਉਂਕਿ ਬਾਣੀ ਇਹੋ ਜਿਹੀ ਹੈ ਜਿਸ ਦੇ ਵਿੱਚ ਸਾਨੂੰ ਸਭ ਕੁਝ ਮਿਲਦਾ ਹੈ, ਜਿਸ ਨੂੰ ਅਸੀਂ ਪੜ੍ਹਨ ਦੇ ਨਾਲ, ਸੁਣਨ ਦੇ ਨਾਲ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ, ਸਾਨੂੰ ਤਸੱਲੀ ਮਿਲਦੀ ਹੈ। ਇਹੀ ਸਾਡਾ ਗੁਰੂ ਹੈ। ਤੇ ਗੁਰੂ ਮਾਨਿਓ ਗ੍ਰੰਥ, ਗੁਰੂ ਜੀ ਨੇ ਵੀ ਸਾਨੂੰ ਗੁਰੂ ਮਾਨਿਓ ਗ੍ਰੰਥ ਦੇ ਲੜ ਲਾ ਦਿੱਤਾ ਤੇ ਆਪ ਸਾਰਿਆਂ ਨੇ ਰਲ ਮਿਲ ਕੇ ਪਹਿਲੇ ਪ੍ਰਕਾਸ਼ ਪੁਰਬ ਨੂੰ ਮਨਾਇਆ। ਤੇ ਆਪ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਆਪ ਸਾਰਿਆਂ ਦਾ ਹੀ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਰਿਆਂ ਨੇ ਬਹੁਤ ਕੱਲ ਪਿਆਰ ਕੀਤਾ ਤੇ ਬਹੁਤ ਹੀ ਪਿਆਰ ਦਿੱਤਾ। ਤੇ ਅਸੀਂ ਬਹੁਤ ਹੀ ਛੇਤੀ ਤੁਹਾਨੂੰ ਜੋ ਨਗਰ ਕੀਰਤਨ ਕੱਲ ਹੋਇਆ ਸੀ ਉਸ ਦਾ ਜ਼ਰੂਰ ਛੇਤੀ ਤੋਂ ਛੇਤੀ ਦਿਖਾਵਾਂਗੇ ਤੇ ਦੱਸਦੇ ਵੀ ਰਵਾਂਗੇ ਕਦੋਂ ਦਿਖਾਉਣਾ ਹੈ। ਤੇ ਅੱਜ ਦਾ ਪ੍ਰੋਗਰਾਮ ਜੀ ਸਪੋਂਸਰ ਪ੍ਰੋਗਰਾਮ ਹੈ ਤੇ ਅਸੀਂ ਬਹੁਤ ਹੀ ਸਪੈਸ਼ਲ ਪ੍ਰੋਗਰਾਮ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਏ ਹਾਂ, ਕਿਉਂਕਿ ਅਕਸਰ ਹੀ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ, ਜਿਸ ਸਮੇਂ ਮੌਸਮ ਚੇਂਜ ਹੁੰਦੇ ਹਨ, ਮੌਸਮ ਬਦਲਦੇ ਹਨ ਤੇ ਨਾਲ ਦੀ ਨਾਲ ਸਾਡਾ ਖਾਣਾ ਪੀਣਾ, ਰਹਿਣਾ ਬਹਿਣਾ, ਸਾਰਾ ਕੁਛ ਹੀ ਇੱਕਦਮ ਚੇਂਜ ਹੋ ਜਾਂਦਾ ਹੈ। ਤੇ ਅੱਜ ਆਪਾਂ ਇਹੋ ਜਿਹੀਆਂ ਹੀ ਗੱਲਾਂ ਕਰਾਂਗੇ। ਸਾਡੇ ਗੈਸਟ ਜੁੜ ਚੁੱਕੇ ਹਨ ਤੇ ਤੁਸੀਂ ਸਾਰਿਆਂ ਨੇ ਹੀ ਜ਼ਰੂਰ ਸਾਨੂੰ ਫੋਨ ਕਾਲ ਕਰਨਾ, ਧਿਆਨ ਨਾਲ ਸੁਣਨਾ ਤਾਂ ਕਿ ਤੁਹਾਡੇ ਕੋਲ ਕੋਈ ਵੀ ਗੱਲਬਾਤ ਨਾ ਰਹਿ ਜਾਵੇ, ਕਿਉਂਕਿ ਬਹੁਤ ਹੀ ਇੰਪੋਰਟੈਂਟ ਗੱਲਾਂ ਹੁੰਦੀਆਂ ਹਨ ਜਦੋਂ ਅਸੀਂ ਇਹੋ ਜਿਹਾ ਟੌਪਿਕ ਲੈ ਕੇ ਆਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਗੁੱਡ ਆਫਟਰਨੂਨ। Good afternoon. Yes, that's a bit easier. ਥੈਂਕ ਯੂ। ਤੇ ਸਾਡੇ ਨਾਲ ਜੀ ਸਾਡੇ ਲੇਡੀਜ਼ ਜੁੜ ਚੁੱਕੀਆਂ ਹਨ ਤੇ ਇਹਨਾਂ ਨੂੰ ਥੋੜੀ ਜਿਹੀ ਇੰਗਲਿਸ਼ ਦੀ, ਮੈਨੂੰ ਵੀ ਪ੍ਰੋਬਲਮ ਆ ਤੇ ਇਹਨਾਂ ਨੂੰ ਥੋੜੀ ਪੰਜਾਬੀ ਦੀ ਪ੍ਰੋਬਲਮ ਆ। ਨੋ ਪ੍ਰੋਬਲਮ। ਸਾਡੇ ਨਾਲ ਸਾਡੇ ਸਤਿਕਾਰਯੋਗ ਸਰਦਾਰ ਤਰਸੇਮ ਸਿੰਘ ਜੀ ਉਹ ਵੀ ਜੁੜੇ ਹੋਏ ਹਨ, ਜੋ ਸਾਨੂੰ ਸਾਰਿਆਂ ਨੂੰ ਹੀ ਕਵਰ ਕਰਨਗੇ, ਕਿਉਂਕਿ ਆਪਾਂ ਸਾਰਿਆਂ ਨੇ ਰਲ ਮਿਲ ਕੇ ਪ੍ਰੋਗਰਾਮ ਕਰਨਾ ਹੈ, ਕੋਈ ਗੱਲ ਨਹੀਂ ਹੈਗੀ ਸੰਗਣ ਦੀ। ਤੇ ਤੁਸੀਂ ਵੀ ਜੀ ਜਿੰਨਾ ਕੁ ਤੁਹਾਡੇ ਸਾਡੀਆਂ ਲੇਡੀਜ਼ ਨੂੰ ਜਿੰਨੀ ਵੀ ਉਰਦੂ, ਇੰਗਲਿਸ਼, ਹਿੰਦੀ ਜੋ ਵੀ ਆਉਂਦਾ ਹੈ, ਆਪਾਂ ਅੱਜ ਸਾਰਾ ਕੁਛ ਬਾਹਰ ਕੱਢ ਦੇਣਾ ਆ। ਇਸ ਦੇ ਬਹਾਨੇ ਅਸੀਂ ਲਰਨ ਵੀ ਕਰਾਂਗੇ ਕੁਛ ਤੇ ਅਸੀਂ ਸਾਰਿਆਂ ਦੇ ਨਾਲ ਰਲ ਮਿਲ ਕੇ ਗੱਲਾਂ ਬਾਤਾਂ ਵੀ ਕਰਾਂਗੇ। ਤੁਹਾਡਾ ਸਾਰਿਆਂ ਦਾ ਹੀ ਸਿੱਖ ਚੈਨਲ ਤੇ ਵੈਲਕਮ ਕਰਦੇ ਹਾਂ, ਸਵਾਗਤ ਕਰਦੇ ਹਾਂ। ਤੇ ਤੁਸੀਂ ਥੋੜਾ ਜਿਹਾ ਤਰਸੇਮ ਸਿੰਘ ਜੀ, ਹਾਂਜੀ ਤੁਸੀਂ ਥੋੜਾ ਜਿਹਾ ਇੰਟਰੋਡਿਊਸ ਕਰ ਲਓ। ਹਾਂਜੀ, ਅੱਜ ਦਾ ਜਿਹੜਾ ਪ੍ਰੋਗਰਾਮ ਹੈ, it's specially they have made 3-4 issues they are bringing to you. I won't say much on those. I would like you to listen carefully, understand it, and if you want to come to the channel, come to us, we will speak to them. Perhaps rather than we are already late, I would like you to go on to the first speaker, whoever it is coming with us. Speak in English, ਹਾਂਜੀ। Punjabi, Hindi, whatever you want to do. ਸਾਡੇ ਫਰਸਟ ਸਪੀਕਰ ਅਸੀਂ ਵੈਲਕਮ ਕਰਦੇ ਹਾਂ ਦੀਪ ਸਪੇਰਾ ਜੀ। ਵੈਲਕਮ ਟੂ ਸਿੱਖ ਚੈਨਲ। ਤੇ ਇਹਨਾਂ ਦਾ ਕਰਕੇ ਹੀ ਅੱਜ ਸਾਨੂੰ ਸਪੈਸ਼ਲ ਚਾਂਸ ਮਿਲਿਆ ਆ, ਕਿਉਂਕਿ ਇਹਨਾਂ ਨਾਲ ਜੋ ਗੱਲਬਾਤ ਹੋਈ ਤੇ ਇਹਨਾਂ ਦੀਆਂ ਗੱਲਾਂ ਤੋਂ ਪਤਾ ਲੱਗਾ ਕਿ ਸਾਨੂੰ ਕੁਛ ਨਾ ਕੁਛ ਪਬਲਿਕ ਦੇ ਵਿੱਚ ਲੈ ਕੇ ਆਉਣਾ ਚਾਹੀਦਾ ਆ। ਤੇ ਤੁਸੀਂ ਆਪਣੇ ਬਾਰੇ ਥੋੜ੍ਹਾ ਜਿਹਾ ਦੱਸੋ ਤੇ ਆਪਣੇ ਇਵੈਂਟ ਬਾਰੇ ਦੱਸੋ। Sat Shri Akal. I'm Deepa and I'm a yoga therapist. I've been teaching yoga for over 10 years and मैं ਇਹ ਕਹਾਂ ਕਿ ਯੋਗਾ ਤੁਸੀਂ ਕਰੋ ਤਾਂ ਬਹੁਤ ਅੱਛਾ ਹੈ, ਬਟ ਯੋਗਾ ਦੇ ਨਾਲ ਮੈਡੀਟੇਸ਼ਨ ਹੈ, ਯੋਗਾ ਦੇ ਨਾਲ ਕਿਸ ਤਰ੍ਹਾਂ ਤੁਸੀਂ ਖਾਂਦੇ ਹੋ, ਪੀਂਦੇ ਹੋ, ਸੌਂਦੇ ਹੋ,
but मैनू जो मेन ट्रेनिंग मिली है वो breath work, meditation ते आसन विच मिली है। खाने पीने च इतना एक्सप्लेन नहीं होंदा योगा च। सो मेरी जो फ्रेंड्स ने जो मेरे नाल कम करदियां, Sharon, Ravneet, Yadvir, ਇਹ different elements लेके आंदियां to bring well-being together. So मैं अपने एक्सपीरियंस नाल ਇਹ ਸਿੱਖਿਆ कि इंसान सोच समझ के खावे, सोच समझ के पीवे, everything matters। ਤੇ ਇਹ ਇਵੈਂਟ ਇਸ ਤਰ੍ਹਾਂ ਦਾ ਇਵੈਂਟ ਹੈ ਕਿ ਸਾਰਿਆਂ ਨੂੰ ਇਕੱਠਾ ਲੈ ਕੇ ਆ ਸਕਦਾ ਹੈ। ਤੇ ਮੈਂ ਜਿਸ ਤਰ੍ਹਾਂ ਮੁਸ਼ਕਿਲ ਨਾਲ ਬੜੇ ਟਾਈਮ ਨਾਲ ਆਸਤਾ ਆਸਤਾ ਸਿੱਖਿਆ, it's better ਕਿ we bring everyone together and help everyone learn more efficiently. There's an understanding of a better quality of life. You learn about energy, food, the importance of physical care, mental care, emotional care. Everything is tied in together. So I would like for Sharon and Yadvir and then Ravneet to speak as well. ਥੈਂਕ ਯੂ ਜੀ ਤੁਹਾਡਾ। ਤੇ ਉਹਨਾਂ ਨੇ ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਹੀ ਆਪਣਾ ਕਾਫੀ ਕੁਛ ਦੱਸ ਦਿੱਤਾ ਕਿ ਯੋਗਾ ਕਰਨਾ ਕਿੰਨਾ ਜ਼ਰੂਰੀ ਹੁੰਦਾ ਹੈ, ਤੁਹਾਡੀ ਸਿਹਤ ਵਾਸਤੇ ਕਿੰਨਾ ਜ਼ਰੂਰੀ ਹੁੰਦਾ। ਅਕਸਰ ਆਪਾਂ ਯੋਗਾ ਬਾਰੀਆਂ ਲਈ ਕਈ ਟੀਚਰਸ ਇੱਥੇ ਲੈ ਕੇ ਆਏ ਹਾਂ, ਪਰ ਜੇ ਜਦੋਂ ਯੰਗਸਟਰ ਇਹੋ ਜਿਹੀਆਂ ਗੱਲਾਂ ਕਰਕੇ ਸਾਨੂੰ ਦੱਸਦੇ ਹਨ ਤਾਂ ਬੜਾ ਦਿਲ ਨੂੰ ਖੁਸ਼ੀ ਹੁੰਦੀ ਹੈ ਕਿ ਯੰਗਸਟਰ ਅੱਗੇ ਵਧੇ ਹੋਏ ਹਨ, ਯੰਗਸਟਰ ਇਸ ਕੰਮ ਨੂੰ ਕਰ ਰਹੇ ਹਨ, ਕਿਉਂਕਿ ਇਹਨਾਂ ਦੇ ਕੋਲ ਅੱਜ ਕੱਲ੍ਹ ਦੀ ਟੈਕਨੀਕਲ ਦੇ ਨਾਲ ਇਹਨਾਂ ਦੇ ਕੋਲ ਸਾਰਾ ਕੁਛ ਹੈ ਜੋ ਸਾਨੂੰ ਚਾਹੀਦਾ ਹੈ। ਕਿਉਂਕਿ ਅਸੀਂ ਜੋ ਪਹਿਲੇ ਹੁੰਦੇ ਸੀ, ਪਹਿਲੇ ਅਸੀਂ ਸਿਰਫ ਦੁੱਧ ਘਟਾਤਾ, ਬ੍ਰੈਡ ਘਟਾਤੀ, ਉਹਦੇ ਨਾਲ ਸਾਡਾ ਐਕਸਰਸਾਈਜ਼ ਕਰ ਲਓ, ਲੰਮੇ ਪੈ ਲਓ, ਖੜੇ। ਪਰ ਇਹਨਾਂ ਦੇ ਕੋਲ ਪ੍ਰੋਪਰ ਵੇ ਐਕਸਰਸਾਈਜ਼ ਹੁੰਦੀ ਆ, ਪ੍ਰੋਪਰ ਵੇ ਯੋਗਾ ਕਰਵਾਉਂਦੇ ਹਨ। ਸੋ ਸਾਨੂੰ ਜ਼ਰੂਰ ਤੁਸੀਂ ਫੋਨ ਕਾਲ ਵੀ ਤੁਹਾਡੇ ਖੁੱਲ੍ਹੇ ਜਾਣਗੇ ਥੋੜ੍ਹੀ ਦੇਰ ਤੋਂ ਬਾਅਦ। ਪਰ ਤੁਸੀਂ ਆਪਾਂ ਸਾਰਿਆਂ ਦੇ ਪਹਿਲਾਂ ਵਿਊ ਸੁਣਦੇ ਹਾਂ ਕਿ ਸਾਡੇ ਨਾਲ ਦੂਸਰੇ ਹੈਗੇ ਭੈਣ ਜੀ ਸ਼ਰਨ। ਤੁਸੀਂ ਥੋੜ੍ਹਾ ਜਿਹਾ ਆਪਣੇ ਬਾਰੇ ਦੱਸੋ। ਕੈਨ ਯੂ ਟਾਕ ਅਬਾਊਟ ਯੂਰਸੈਲਫ? ਸਤਿ ਸ਼੍ਰੀ ਅਕਾਲ ਜੀ। So ਸਤਿ ਸ਼੍ਰੀ I ਅਕਾਲ। am a nutrition coach and I help people lose weight। ਮੈਂ ਲੋਕਾਂ ਨੂੰ ਸਮਝਾਉਂਦੀ ਹੈਗੀ ਕਿ ਤੁਸੀਂ ਕੀ ਖਾਣਾ ਚਾਹੀਦਾ ਕਿ ਔਰ ਕੀ ਨਹੀਂ ਖਾਣਾ ਚਾਹੀਦਾ। ਤੇ ਦੈਟਸ ਵੈਰੀ because there's a lot of diseases out there within our community, ਕਿਉਂਕਿ ਲੋਕਾਂ ਨੂੰ ਡਾਇਬੀਟੀਜ਼ ਆ ਗਿਆ, ਹਾਈ ਕੋਲੈਸਟਰੋਲ ਆ ਗਿਆ, ਬਲੱਡ ਪ੍ਰੈਸ਼ਰ ਇਸ਼ੂਜ਼ ਆ ਗਿਆ। ਲੇਕਿਨ ਜੋ ਚੀਜ਼ ਹੁਣ ਸਾਰਿਆਂ ਨੂੰ ਹੋ ਰਹੀ ਹੈਗੀ ਹੈ, that's called liver disease, and you don't need to drink disease। There is something called fatty liver, and ਉਹ ਹੁੰਦਾ ਹੈਗਾ ਤੁਸੀਂ ਕੀ ਖਾਂਦੇ ਪਏ ਹੋ। So if you're having a lot of samosa, a lot of pakore, a lot of parathe, it's not going to give your liver much benefit. So it's about educating you so you understand what's going to help you, what's going to help your liver, and how you maintain liver health. Because our liver is the largest organ inside our body, and it does over 500 functions in a day. And I want you to see, when you think about your liver, the liver is in charge. The liver's in charge, and it's carrying out the work for everyone, and it's communicating with all the other organs too. ਮੈਂ ਚਾਹਾਂਗੀ ਕਿ ਤੁਸੀਂ ਆਓ ਇਵੈਂਟ ਤੇ ਸੁਣੋ ਤੇ really take on board what we're saying to you and how you can improve your longevity, how you can improve your health, how you can improve your well-being, because that's what it comes down to. It comes down to looking after yourself, because what's going to work for you isn't going to work for somebody else. So please ਤੁਸੀਂ ਜਿਹੜੇ diet companies ਹੈਗੇ ਆ ਉਹਦੇ ਕੋਲ ਨਾ ਜਾਓ, ਕਿਉਂਕਿ ਉਹ ਤੁਹਾਨੂੰ ਕੁਛ ਨਹੀਂ ਸਿਖਾਉਂਦੇ। Come to somebody who knows what they're talking about. Come to somebody who can educate you, who can inspire you, who has your well-being at heart. You're not just another number. So in a nutshell, this is what I do. ਥੈਂਕ ਯੂ ਵੈਰੀ ਮਚ ਸ਼ਰਨ। ਤੇ ਬਿਲਕੁਲ ਜੀ, ਜਿਸ ਤਰ੍ਹਾਂ ਸ਼ਰਨ ਜੀ ਨੇ ਕਿਹਾ ਕਿ ਆਪਾਂ ਨੂੰ ਖਾਣਾ ਕਿਹੋ ਜਿਹਾ ਖਾਣਾ ਚਾਹੀਦਾ, ਇਹ ਬਹੁਤ ਹੀ ਜ਼ਰੂਰੀ ਆ ਕਿ ਜਦੋਂ ਅਸੀਂ ਫਰਾਈ ਚੀਜ਼ਾਂ ਖਾ ਲੈਂਦੇ ਹਾਂ, ਪਕੌੜੇ ਸਮੋਸੇ, ਖਾਸ ਕਰਕੇ ਸਾਡੇ ਘਰਾਂ ਦੇ ਵਿੱਚ ਜਦੋਂ ਅਸੀਂ ਪਾਰਟੀਆਂ ਵਿੱਚ ਜਾਂਦੇ ਹਾਂ ਤੇ ਦਵਾ ਦਾ ਪਹਿਲਾਂ ਅਸੀਂ ਪਕੌੜਿਆਂ ਸਮੋਸਿਆਂ ਨਹੀਂ ਪੈਂਦੇ ਹਾਂ, ਫਿਰ ਅਸੀਂ ਹੋਰ ਪਾਸੇ ਜਾਂਦੇ ਹਾਂ। ਸੋ ਇਹੋ ਜਿਹੀਆਂ ਗੱਲਾਂ ਸਾਨੂੰ ਬਹੁਤ ਹੀ ਸੋਚਣ ਦੀਆਂ ਲੋੜ ਹੈ। ਕਈ ਵਾਰੀ ਅਸੀਂ ਕਹਿੰਦੇ ਨਹੀਂ ਜੀ ਤੇਲ ਖਾਣਾ ਬਹੁਤ ਚੰਗਾ ਆ, ਘੇ ਖਾਣਾ ਬਹੁਤ ਚੰਗਾ ਹੈ, ਉਹ ਗੱਲਾਂ ਗਈਆਂ। ਹੁਣ ਜਿਸ ਤਰ੍ਹਾਂ ਅਸੀਂ ਅੱਗੇ ਫਿਰ ਵੱਧਦੇ ਜਾਵਾਂਗੇ ਤੇ ਹੁਣ ਅਸੀਂ ਚੱਲਦੇ ਹਾਂ ਜਦਵੀਰ ਜੈ ਰਾਈਟਿੰਗ, ਤੇ ਉਹਨਾਂ ਕੋਲ ਆਪਾਂ ਸੁਣਦੇ ਹਾਂ ਕਿ ਉਹ ਕੀ ਕਰ ਰਹੇ। ਹਾਂਜੀ I can't hear you. Hello? ਹਾਂਜੀ, that's fine now. Oh, sorry.
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ। ਮੈਂ Yadvira. I'm a psychologist, I'm a medium, and I'm a Reiki master and teacher. ਸਾਡੀ ਕਾਫੀ ਲੰਬੀ ਕਹਾਣੀ ਆ ਸਾਡੀ ਫੈਮਿਲੀ 'ਚ ਕੀ ਹੋਇਆ, ਪਰ ਜਦੋਂ ਇੰਡੀਆ ਦਾ ਪਾਰਟੀਸ਼ਨ ਹੋਇਆ ਪਾਕਿਸਤਾਨ ਦੇ ਨਾਲ, ਉਦੋਂ ਸਾਡੇ ਦਾਦੀ ਨਾਲੇ ਪੜਦਾਦਾ ਪੂਰੇ ਹੋ ਗਏ ਸੀ। ਨਾਲੇ ਜਿਹੜਾ ਮੇਰਾ ਕੰਮ ਆ, ਜੋ ਉਹ ਗੱਲਾਂ ਦੀਆਂ ਅਸਲ ਸਾਡੀ ਫੈਮਿਲੀ 'ਚ ਹੋਈਆਂ ਆ, ਉਹਦੇ ਵੱਲ ਹੀ ਧਿਆਨ ਦਿੰਦੀਆਂ ਆ। So I think about the impacts of intergenerational trauma and how that's impacting us as the third generation from my great-grandparents. The impact of their death on my granddad was very, very significant. He never expressed it. He never knew that his parents wouldn't come home, but it affected his life in various ways. So I'm really passionate about bringing awareness to the fact that whatever's happened with our ancestors can have an impact on us in this day and age, and we carry so much energy from them, some of which is absolutely wisdom and some of it is trauma, and we have to work on that, and that's what I focus on in ancestral healing. ਥੈਂਕ ਯੂ ਜੀ, ਬਹੁਤ ਬਹੁਤ। ਜਦੋਂ ਫੈਮਿਲੀ ਦੇ ਵਿੱਚ, ਜਿਸ ਤਰ੍ਹਾਂ ਨੇ ਗੱਲ ਕੀਤੀ, ਜਦੋਂ ਫੈਮਿਲੀ ਦੇ ਵਿੱਚ ਕੋਈ ਪ੍ਰੋਬਲਮ ਹੋਵੇ ਤਾਂ ਉਦੋਂ ਸਾਨੂੰ ਬਹੁਤ ਕੁਛ ਲਰਨ ਕਰਨ ਨੂੰ ਮਿਲਦਾ, ਬਹੁਤ ਕੁਛ ਸਾਨੂੰ ਸਿੱਖਣ ਨੂੰ ਮਿਲਦਾ, ਕਿਉਂਕਿ ਜਦੋਂ ਕਹਿੰਦੇ ਨੇ ਕਿ ਬੰਦੇ ਤੇ ਖੁਦ ਪੈਂਦੀ ਹੈ ਨਾ ਤਰਸੇਮ ਸਿੰਘ ਜੀ, ਉਦੋਂ ਹੀ ਪਤਾ ਲੱਗਦਾ ਕਿ ਪ੍ਰੋਬਲਮਾਂ ਕੀ ਹੁੰਦੀਆਂ ਹਨ। ਉੱਦਾਂ ਅਸੀਂ ਆਪਣੇ ਦੁਆਲੇ ਦੇਖ ਕੇ ਬਸ ਉਹਨੂੰ ਅਸੀਂ ਇਗਨੋਰ ਕਰਦੇ ਰਹਿੰਦੇ ਹਾਂ। ਤੇ ਥੈਂਕ ਯੂ ਜੀ ਤੁਹਾਡਾ, ਤੇ ਸਾਡੇ ਨਾਲ ਜੁੜ ਚੁੱਕੇ ਨੇ ਰਵਨੀਤ ਜੀ, ਵੈਲਕਮ ਜੀ ਤੁਹਾਡਾ ਸਿੱਖ ਚੈਨਲ ਤੇ। ਹਾਊ ਆਰ ਯੂ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਜਦ ਪਿਛਲੇ ਸਾਲ ਆਈ ਸੀਗੀ, ਅਸੀਂ ਵਧੀਆ ਗੱਲਾਂ ਕੀਤੀਆਂ ਸੀਗੀਆਂ। ਹੁਣ ਜੇ ਮੈਂ ਪੰਜਾਬੀ 'ਚ ਗੱਲ ਕਰਨ ਦੀ ਕੋਸ਼ਿਸ਼ ਕਰੂੰਗੀ, ਪਲੀਜ਼ ਜੇ ਮਿਸਟੇਕ ਬਣੂਗੀ ਨਾ ਗੁੱਸਾ ਨਾ ਕਰਿਓ। We already said we will learn each other, yeah. ਪਤਾ ਤਾਂ ਹੈਗਾ ਮੇਰੀ ਮੰਮੀ ਜੀ ਆਉਂਦੇ ਹੁੰਦੇ ਤੁਹਾਡੇ ਨਾਲ ਗੱਲਾਂ ਕਰਨ ਨੂੰ, ਪਰਮਜੀਤ। ਮੇਰਾ ਫੋਕਸ ਬਹੁਤ ਆ ਕਿ ਆਪਣੇ ਜਿਹੜੇ ਸਿੱਖ ਲੋਕ ਆ ਬਹੁਤ ਦੇਰ ਵੇਟ ਕਰ ਲੈਂਦੇ ਜਦ ਕੋਈ ਪ੍ਰੋਬਲਮ ਸ਼ੁਰੂਆਤ ਹੋਊਗੀ, ਡਾਇਬੀਟੀਜ਼, ਬਲੱਡ ਪ੍ਰੈਸ਼ਰ, ਹਾਰਟ ਡਿਜ਼ੀਜ਼, ਫਿਰ ਅਸੀਂ ਮੈਡੀਕੇਸ਼ਨ 'ਤੇ ਲੱਗ ਜਾਂਦੇ ਹਾਂ। ਸਾਨੂੰ ਇਹ ਜਿਹੀ ਸੋਲੂਸ਼ਨ ਦਾ ਨਹੀਂ ਸਮਝ ਆਉਂਦੀ, ਬਸ ਅਸੀਂ ਟੈਬਲੇਟਸ ਖਾ ਲਾਂਗੇ, ਸਭ ਕੁਝ ਠੀਕ ਹੋ ਜਾਊਗਾ। ਪਰ ਮੇਰੀ ਉਮੀਦ ਹੈ ਕਿ ਅਸੀਂ ਹੁਣ ਨਾ ਸਾਰਿਆਂ ਨੂੰ ਐਜੂਕੇਸ਼ਨ ਦੇ ਨਾਲ, ਪਿਆਰ ਦੇ ਨਾਲ ਸਮਝਾ ਸਕਦੇ ਕਿ ਇਹ ਜਿਹੀ ਚੀਜ਼ਾਂ ਅਸੀਂ ਆਪਣੇ ਫਿਊਚਰ 'ਚੋਂ ਮਿਟਾ ਸਕਦੇ, ਘਟਾ ਸਕਦੇ, ਕਿ ਕਦੀ ਹੋਵੇ ਨਾ, ਕਿ ਸਾਨੂੰ ਇਹ ਫਿਊਚਰ 'ਚ ਡਾਇਬੀਟੀਜ਼ ਦੀ ਜਿਹੜੀ ਬਿਮਾਰੀ ਆ ਅਸੀਂ ਕਿੱਦਾਂ ਅਵੋਇਡ ਕਰ ਸਕਦੇ, ਕਿੱਦਾਂ ਪ੍ਰੀਵੈਂਟ ਕਰ ਸਕਦੇ ਹਾਂ। ਸੋ ਅਸੀਂ ਇਸ ਇਵੈਂਟ ਵਿੱਚ ਸਾਰਿਆਂ ਨੂੰ ਪਿਆਰ ਨਾਲ ਅਸੀਂ ਟੂਲਸ, ਟੈਕਨੀਕਸ ਸਿਖਾਉਂਦੀਆਂ ਕਿ ਤੁਸੀਂ ਆਪਣੇ ਘਰੇ ਫ੍ਰੀ ਕਿਹੜੀ ਚੀਜ਼ਾਂ ਕਰ ਸਕਦੇ ਆ ਆਪਣੀ ਹੈਲਥ ਨੂੰ, ਡਿਜ਼ੀਜ਼ਾਂ ਮਟਾਉਣ ਨੂੰ, ਐਂਡ ਗਾਂ ਜਾ ਕੇ ਆਪਣੇ ਨਿਆਣਿਆਂ ਨੂੰ ਸਿਖਾ ਲਓ। ਉੱਪਰ ਵੀ ਮਮ ਡੈਡ, ਗ੍ਰੈਂਡ ਪੇਰੈਂਟਸ ਨੂੰ ਵੀ ਪਿਆਰ ਨਾਲ ਤੁਸੀਂ ਸਮਝਾਇਆ ਕਰੋ ਕਿ ਅਸੀਂ ਸਾਡੀ ਹੈਲਥ ਵਧਾ ਸਕਦੇ ਹਾਂ। ਮੈਨੂੰ ਇਹੀ ਉਮੀਦ ਹੈ, ਬਿਕੋਜ਼ ਅਸੀਂ ਹੁਣ ਇੰਗਲੈਂਡ ਵਿੱਚ ਰਹਿੰਦੇ ਹਾਂ, ਸਾਰਾ ਕੁਛ ਬਦਲ ਗਿਆ ਹੈ, ਸਾਡੀ ਰੋਟੀ ਪਾਣੀ ਦਾ ਧਿਆਨ ਹੀ ਕੁਛ ਹੋਰ ਹੋ ਗਿਆ ਆ। ਲਾਸਟ ਈਅਰ ਵੀ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਸੀ ਕਿ ਰੋਟੀ ਪਾਣੀ ਇੰਨੀ ਚੰਗੀ ਚੀਜ਼ ਹੈ ਖਾਣ ਨੂੰ, ਸਾਡੀ ਆਪ ਦੀ ਪੰਜਾਬੀ ਰੋਟੀ, ਪਰ ਬੰਦੇ ਡਰ ਚੁੱਕੇ ਆ ਕਿ ਆਹ ਜਿਹੀ ਚੀਜ਼ ਸਾਡੇ ਲਈ ਚੰਗੀ ਨਹੀਂ ਖਾਣ ਨੂੰ। ਪਰ ਥੋੜ੍ਹੇ ਐਜੂਕੇਸ਼ਨ ਦੇ ਨਾਲ ਤੁਸੀਂ ਆਪਣੀ ਰੋਟੀ ਵੀ ਖਾ ਸਕਦੇ ਆ ਐਂਡ ਹੈਲਥ ਵੀ ਤੁਸੀਂ ਸੰਭਾਲ ਸਕਦੇ ਆ। ਸੋ ਪਲੀਜ਼ ਸਾਡੇ ਇਵੈਂਟ 'ਤੇ ਜ਼ਰੂਰ ਆਇਓ। ਸਾਰਿਆਂ ਦੇ ਨਾਲ ਤੁਸੀਂ ਮੈਸੇਜ ਸ਼ੇਅਰ ਕਰੋ ਕਿ ਅਸੀਂ ਇਕੱਠੇ ਆਪਣੀ ਹੈਲਥ ਵਿੱਚ ਵੀ ਇਨਵੈਸਟ ਜ਼ਰੂਰ ਕਰਨੀ ਚਾਹੀਦੀ ਆ। ਬਿਲਕੁਲ ਜੀ, ਥੈਂਕ ਯੂ ਰਵਨੀਤ ਜੀ। ਤੇ ਬਹੁਤ ਵਧੀਆ ਤੁਸੀਂ ਦੱਸਿਆ ਕਿ ਮੈਂ ਪਿਛਲੇ ਸਾਲ ਵੀ ਮੇਰੇ ਨਾਲ ਆਏ ਸੀ, ਤੁਸੀਂ ਸਾਰਿਆਂ ਨੇ ਬਹੁਤ ਹੀ ਇਹਨਾਂ ਦੇ ਸ਼ੋਅ ਨੂੰ ਇੰਜੋਏ ਕੀਤਾ ਸੀ, ਸਪੈਸ਼ਲੀ ਜਦ ਯੰਗਸਟਰ, ਜਿੱਦਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਯੰਗਸਟਰ ਨੇ ਕਾਫੀ ਲਾਈਕ ਕੀਤਾ ਸੀ ਕਿ ਇਹੋ ਜਿਹਾ ਪ੍ਰੋਗਰਾਮ ਜ਼ਰੂਰ ਲੈ ਕੇ ਆਇਆ ਕਰੋ। ਤੇ ਹੁਣ ਸਾਡੀਆਂ 4 ਭੈਣਾਂ ਸਾਡੇ ਨਾਲ ਰਲ ਗਈਆਂ ਆ, ਜ਼ਰੂਰ ਇਹ ਆਉਂਦੀਆਂ ਜਾਂਦੀਆਂ ਰਹਿਣਗੀਆਂ, ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੂੰ ਲੈ ਕੇ ਆਉਂਦੇ ਰਹੀਏ। ਤੇ ਤਰਸੇਮ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? I think it's a wonderful process they have started, and they are dealing with the concept of whole life. They are not dealing with one side. So they are dealing with the concept of whole life, which is very complex, very sort of
demanding sometimes, stress, or there are other problems as well. There are enjoyments as well. Fine, you have. I start with the first speaker. Meditation, breathing, and asanas. It's easy to say meditation, breathing, asana. You know far more than us. In simple, very straightforward, simple words, if I ask you to set up some sort of technique of meditation, what could be simple words, Punjabi or English, doesn't matter, I can translate it. That could an ordinary person like me pick it up and adopt it. I would Anji. say simply to Hmm. meditate and practice pranayam by observing your breath. If you understand that when you inhale, जो तुसी साह अंदर लैंदे हो, तो साड़ा पेट बाहर आवे, and जो साह छोड़दे हो, पेट अंदर जावे. And if you close your eyes, ते बस इसी तरह तुसी observe करो कि पेट अंदर बाहर तुसी ए नोट करोगे, oh my god, ए करना है 100 गल्लां याद आ जांदियां. But तुसी consistently every day 5 मिनट 10 मिनट every day तुसी ए practice करो, you will notice a difference कि 1 मिनट मैं कुछ सोचा नहीं, मैं सिर्फ अपना साह दे उत्ते observe कीता है. It takes time. मैं कहनी अगर तुसी 5 minutes every day करो ना, जिस तरह तुसी सवेरे उठ के अपने दंद ब्रश कर दो, तुसी सोचते नहीं हो. It's natural. You get up and you brush your teeth. You get up and you take a shower. इसी तरह तुसी meditation, breathing, सिर्फ deep breathing भी शुरू करो ना, तो साड़ी जो tensions ने, जो थकावट है, जो busy mind, लोगां ਨੂੰ ਜ਼ਿਆਦਾ ਥਕਾਵਟ physically ਨਹੀਂ ਹੈ, mentally ਹੈ. ਉਹ ਇੱਕਦਮ you'll feel much calmer just with 5 minutes a day. लेकिन 5 minutes ਤੁਸੀਂ 6 ਵਜੇ ਟਾਈਮ ਫਿਕਸ ਕਰੋ, 7 ਵਜੇ ਟਾਈਮ ਫਿਕਸ ਕਰੋ, ਜਿੰਨੇ ਵਜੇ ਵੀ ਤੁਸੀਂ ਟਾਈਮ ਫਿਕਸ ਕੀਤਾ ਨਾ ਕਿ ਇਤਨੇ ਵਜੇ 6 o'clock to 6:05 or 6:20 to 6:25. 5 minutes you're going to dedicate, then be dedicated to those 5 minutes. And you can't miss. फिर आहिस्ता आहिस्ता 5 मिनट ਨੂੰ 6 ਮਿੰਟ 6 ਮਿੰਟ ਨੂੰ 7 ਮਿੰਟ 7 ਮਿੰਟ ਨੂੰ तो ਸਾਨੂੰ ਆਪਣੇ ਆਪ हैबिट हो जासी कि you know what, this makes me feel good, this gives me peace, calm, balance, clarity, and that's it. You'll be hooked the way you're hooked to brush your teeth. Wonderful Just idea you have put forward. ਜਿਹੜਾ But ਤੁਹਾਡਾ event the only thing I can pick it up is self-observation is very difficult. You put too much stress on observation. Self-observation is very difficult. But I would support you. Observation plus continuity. Those two things which I could pick up are very important. Do it continuously and try to learn your own way how you would like to observe yourself. I can't. You may be able to teach them. I can't. Anyway, Hanji, Palvinder ji, अगले speaker पर चलिए. ਹਾਂਜੀ ਜਰੂਰ ਜੀ ਸ਼ਰਨ ਜੀ. Sharon ji, you have been talking about food, what you eat, how you eat, when you eat. It's very swad and then it's very difficult to avoid it. God is mercy, it's very difficult to avoid. But in nutshell, in what 5 foods you can recommend to eat every day or every 2 days or continuously, and what 5 foods you would like us to avoid? Not very many, which we can sort of remember. 5 foods to eat, 5 foods to avoid. It's very simple. So when it comes to your 5 foods, think about your fruits and vegetables. So let's see your apples, your pears, your berries, which are full of antioxidants. You've got your vegetables, which are great for fiber. And in terms of what you should avoid, I mean, I wouldn't say completely avoid them, but do cut down on the amount of processed foods that you're consuming. So your cakes, your biscuits, anything that's hyper palatable that makes you think, oh, this is so delicious. Your samosa, your pakode, have them occasionally. Even your paronte, have them occasionally.
try and make sure you're getting enough of the good stuff, enough protein into your diet. Protein is very satiating, which means it keeps you fuller for longer. But I wouldn't necessarily say avoid the nice stuff, the high palatable things altogether, but do cut down on how many of those things you're having. And do remember, there's no such thing as good food and bad food, but do try and prioritize foods that's going to be beneficial for your health, and that's going to give the energy that your body needs to carry out its daily tasks. It's excellent. And vegetables and porridge. But how can one develop a habit of not eating those swadist foods, very tasty foods? Is there any technique you can avoid samosa, pakode? You say eat less. Yes, once you started eating, have less of it. You don't have to, instead of having like 3 parathe, have 1. Instead of having 3 or 4 biscuits, have 1. Start to reduce your quantity. Then maybe instead of having it every single day, skip a day until it gets to a point where you don't feel like you need to have those foods, because the fresh produce that you're having in your diet are actually making you feel much better, because they're giving you more energy, and perhaps you're feeling less tired, you're feeling less sluggish. So you want to be having those foods that are going to keep you fuller for longer and give you the energy that you need. So I think when you start doing that, automatically you will start to reduce your consumption of the processed foods. it's excellent. ਅਗਰ ਤੁਸੀਂ ਚਾਹੁੰਦੇ ਹੋ ਜੀ ਫੋਨ ਕਰਨਾ ਤੇ ਸਾਡੇ ਕੋਈ ਸਾਨੂੰ ਫੋਨ ਕਾਲ ਵੀ ਕਰ ਸਕਦੇ ਹੋ, ਅਗਰ ਤੁਹਾਨੂੰ ਕੁਝ ਸਮਝ ਲੱਗੀ ਜਾਂ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਕਿਉਂਕਿ ਸਾਡੀਆਂ ਗੱਲਾਂ ਤਾਂ ਮੁੱਕਣੀਆਂ ਨਹੀਂ। ਅਗਰ ਤੁਸੀਂ ਚਾਹੁੰਦੇ ਹੋ, ਤੁਹਾਨੂੰ ਪਹਿਲਾਂ ਪ੍ਰਾਇੋਰਟੀ ਦਿੱਤੀ ਜਾਂਦੀ, ਜੇ ਤੁਸੀਂ ਚਾਹੁੰਦੇ ਹੋ ਕਿ ਇਹਨਾਂ ਦੇ ਨਾਲ ਕੋਈ ਗੱਲਬਾਤ ਕਰਨੀ ਜਾਂ ਇਵੈਂਟ ਬਾਰੇ ਕੁਝ ਪੁੱਛਣਾ ਚਾਹੁੰਦੇ ਹੋ, ਤੇ ਤੁਸੀਂ ਸਾਡੇ ਸਟੂਡੀਓ ਦੇ ਵਿੱਚ ਫੋਨ ਕਰ ਸਕਦੇ ਹੋ। ਤੁਸੀਂ ਸਾਡੇ ਜੋ ਵੀ ਨੰਬਰ ਇਵੈਂਟ ਦਾ ਨੰਬਰ ਦੇ ਉੱਪਰ ਵੀ ਨੰਬਰ ਦਿੱਤਾ ਗਿਆ ਹੈ, ਤੁਸੀਂ ਇਸ ਨੰਬਰ 'ਤੇ ਵੀ ਫੋਨ ਕਰ ਸਕਦੇ ਹੋ। ਪਰ ਇਸ ਟਾਈਮ 'ਤੇ ਤੁਸੀਂ ਸਾਨੂੰ ਸਟੂਡੀਓ ਦੇ ਨੰਬਰ 'ਤੇ ਫੋਨ ਕਰਕੇ ਤੁਸੀਂ ਜ਼ਰੂਰ ਇਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਹੋ, ਇਵੈਂਟ ਬਾਰੇ ਪੁੱਛ ਸਕਦੇ ਹੋ, ਕਿਉਂਕਿ ਇਵੈਂਟ ਬਹੁਤ ਜ਼ਰੂਰੀ ਹੈ। ਆਟੋਮੈਨਲੀ ਰੁੱਤਾਂ ਦੇ ਮੁਤਾਬਕ, ਜਿਸ ਤਰ੍ਹਾਂ ਪੱਤਝੜ ਆਉਂਦੀ ਹੈ, ਜਿਸ ਤਰ੍ਹਾਂ ਪੱਤਝੜ ਦੇ ਨਾਲ ਅਸੀਂ ਮੌਸਮ ਚੇਂਜ ਹੁੰਦੇ ਹਾਂ ਤੇ ਅਸੀਂ ਆਪਣੇ ਲਈ ਕੱਪੜੇ ਚੇਂਜ ਕਰਦੇ ਹਾਂ। ਗਰਮੀਆਂ ਨੂੰ ਠੰਡੇ ਕੱਪੜੇ ਪਾਉਂਦੇ ਹਾਂ, ਕਾਟਨ ਦੇ ਕੱਪੜੇ ਪਾਉਂਦੇ ਹਾਂ। ਜਦੋਂ ਵਿੰਟਰ ਆਉਂਦਾ ਤੇ ਅਸੀਂ ਗਰਮ ਕੱਪੜੇ ਕੱਢਦੇ ਹਾਂ, ਰਜਾਈਆਂ ਕੱਢਦੇ ਹਾਂ। ਤੇ ਇਸ ਤਰ੍ਹਾਂ ਜਿਸ ਤਰ੍ਹਾਂ ਸਾਡੀ ਬੋਡੀ ਹੈ, ਇਸ ਨੂੰ ਖਾਣੇ ਨਾਲ ਵੀ ਜ਼ਰੂਰ ਨਿਰਭਰ ਕਰਦਾ ਹੈ ਕਿ ਖਾਣਾ ਸਮਰ ਵਿੱਚ ਕਿਸ ਤਰ੍ਹਾਂ ਖਾਣਾ ਤੇ ਵਿੰਟਰ ਵਿੱਚ ਕਿਸ ਤਰ੍ਹਾਂ ਖਾਣਾ। ਸੋ ਇਸ ਇਵੈਂਟ ਦੇ ਵਿੱਚ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਣਾ ਆ। ਤੁਸੀਂ ਜ਼ਰੂਰ ਇਸ ਇਵੈਂਟ 'ਤੇ ਜਾਓ, ਤੁਸੀਂ ਆਪਣੀਆਂ ਟਿਕਟਾਂ ਬੁੱਕ ਕਰਾਓ, ਕਿਉਂਕਿ ਲੱਗਦਾ ਆ ਕਿ 65 ਪਾਉਂਡ ਆ, ਪਤਾ ਨਹੀਂ ਕੀ ਆ, ਪਰ ਇਹਦੇ ਵਿੱਚ ਤੁਹਾਨੂੰ ਖਾਣਾ ਵੀ ਮਿਲਣਾ ਆ, ਚੇਅਰਾਂ ਵੀ ਮਿਲਣੀਆਂ ਆ, ਤੁਹਾਡੇ ਨਾਲ ਇਹਨਾਂ ਡਾਕਟਰਾਂ ਨੇ ਗੱਲਾਂ ਬਾਤਾਂ ਵੀ ਕਰਨੀਆਂ ਆ। ਖੁਦ ਤੁਸੀਂ ਉਹਨਾਂ ਦੇ ਨਾਲ ਆਪ ਮਿਲ ਕੇ ਆਪ ਉਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਹੋ। ਤੁਹਾਨੂੰ ਪੂਰਾ ਚੈੱਕ ਕਰਨਗੇ, ਤੁਹਾਡੇ ਨਾਲ ਉਹ ਗੱਲਬਾਤ ਕਰਨਗੇ। ਸੋ ਤੁਸੀਂ ਆਪਣੀ ਟਿਕਟ ਬੁੱਕ ਕਰਾਉਣ ਵਾਸਤੇ ਜੋ ਥੱਲੇ ਨੰਬਰ ਦਿੱਤਾ ਗਿਆ ਆ, ਤੁਸੀਂ ਉਸ ਨੰਬਰ 'ਤੇ ਫੋਨ ਕਰ ਸਕਦੇ ਹੋ। ਤੇ ਇਸ ਟਾਈਮ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਹੋਰ ਇਨਫੋਰਮੇਸ਼ਨ ਲੈਣੀ ਆ, ਜਾਂ ਤੁਸੀਂ ਇਹਨਾਂ ਸਾਡੇ ਗੈਸਟ ਦੇ ਨਾਲ ਕੋਈ ਗੱਲਬਾਤ ਕਰਨਾ ਚਾਹੁੰਦੇ ਹੋ ਇਸ ਇਵੈਂਟ ਬਾਰੇ, ਤਾਂ ਤੁਸੀਂ ਸਾਨੂੰ ਹੁਣੇ ਹੀ ਫੋਨ ਕਰ ਸਕਦੇ ਹੋ ਸਟੂਡੀਓ ਦੇ ਨੰਬਰ 'ਤੇ, ਜਿਸ ਤਰ੍ਹਾਂ ਤੁਸੀਂ ਹਮੇਸ਼ਾ ਹੀ ਸਾਨੂੰ ਫੋਨ ਕਰਦੇ ਹੋ ਤੇ ਅੱਜ ਵੀ ਤੁਸੀਂ ਫੋਨ ਕਰ ਸਕਦੇ ਹੋ। ਸੌਰੀ ਜੀ, ਹੁਣ ਆਪਾਂ ਚੱਲਦੇ ਹਾਂ ਜਦਵੀਰ ਵੱਲ। ਹਾਂਜੀ ਜਾਦਵੀਰ ਜੀ, ਸਤਿ ਸ੍ਰੀ ਅਕਾਲ ਜੀ। Psychologist, very prevalent sort of enforceable concept these days. You talked about intergenerational conflict. Fine, it is going on for a long time. I'm the first generation. I've seen 2 more. There is I wouldn't say conflict. There is difference of opinion, difference of emphasis. How transmission of values is we are very proud of our values. We would like to transmit to our youngsters, but they are living in a different society, and they are sort of picking up their own ways of life. Ways of life include values of life. So how would you try to reconcile these two conflicting ideologies? ਹਾਂਜੀ, ਸੌਰੀ ਅੰਕਲ ਜੀ, ਮੇਰੀ ਗੱਲ ਥੋੜੀ ਹੋ ਰਿਹਾ। ਇਹ ਗੱਲ ਨਹੀਂ ਕਿ ਜਿਹੜੇ conflict ਆ ਘਰ ਦੇ ਵਿੱਚ, ਜ਼ਿਆਦਾ ਇਹ ਗੱਲ ਆ ਜੋ ਸਾਡੇ ਪੜਦਾਦਿਆਂ ਨੂੰ ਅਸਰ ਪਿਆ ਆ, ਉਹਨਾਂ ਦਾ ਅਸਰ ਸਾਡੇ 'ਤੇ ਸਾਈਕੋਲੋਜਿਕਲੀ ਕਿੱਦਾਂ ਪੈਂਦਾ ਆ। ਤੇ ਜੋ ਮੇਰੀ ਪੜਦਾਦੀ ਦੇ ਨਾਲ ਹੋਇਆ ਪਾਰਟੀਸ਼ਨ ਦੇ ਵਿੱਚ, ਉਹਨਾਂ ਨੇ ਆਪਣੀ she took our life during the partition because of the situation. ਫਿਰ ਸਾਡੇ 'ਤੇ ਉਹ ਕੀ ਅਸਰ ਪਿਆ ਆ as a third generation, ਇਹ ਗੱਲ ਮੈਂ ਜ਼ਿਆਦਾ ਕਰਦੀ ਹੁੰਦੀ ਹਾਂ। ਕਿਉਂਕਿ psychologically and energetically, ਜੇ ਅਸੀਂ ਸੋਚੀਏ,
ਉਹਦਾ ਅਸਰ ਸਾਡੇ ਤੇ ਜ਼ਰੂਰ ਪੈਂਦਾ ਆ। ਫਿਰ ਜਿੱਦਾਂ ਅਸੀਂ ਬਿਹੇਵ ਕਰਦੇ ਹਾਂ ਇੱਦਾਂ ਦੀਆਂ ਗੱਲਾਂ 'ਚ ਉਹਦਾ ਅਸਰ ਫਿਰ ਦੇਖ ਸਕਦੇ ਹਾਂ ਕਿੱਦਾਂ ਹੋਇਆ ਆ। ਇਹ ਗੱਲ ਮੈਂ ਜ਼ਿਆਦਾ ਕਰਦੀ ਹੁੰਦੀ ਹਾਂ। ਤੇ ਲਾਈਫ ਤੁਹਾਡੀ ਚੱਲ ਰਹੀ ਆ, ਯੂ ਆਰ ਸੈਕੰਡ ਜਨਰੇਸ਼ਨ ਔਰ ਥਰਡ ਜਨਰੇਸ਼ਨ, ਆਈ ਡੋਂਟ ਨੋ, ਬਟ ਜਦੋਂ ਤੁਸੀਂ ਉਹ ਪਾਸਟ ਵਿੱਚ ਜਾਂਦੇ ਹੋ, ਮੈਮਰੀ ਲੇਨ, ਯੂ ਵਾਕ ਔਨ ਇਟ ਔਰ ਵਰਕ ਗੋ ਵਿਦ ਇਟ, what sort of things really impacts you most which are detrimental to your psyche? ਜੇ ਜਿੱਦਾਂ ਸਾਡੇ ਪਰਿਵਾਰ ਦੇ ਵਿੱਚ ਕੋਈ ਟਰੋਮਾ ਹੋਵੇ, ਜਿੱਦਾਂ ਮੇਰੀ ਪੜਦਾਦੀ ਦੀ ਗੱਲ ਆ, ਇੰਨਾ ਵੱਡਾ ਹਾਦਸਾ ਉਹਨਾਂ ਦੇ ਨਾਲ ਹੋਇਆ ਆ, ਇਹਦਾ ਅਸਰ ਮੇਰੇ ਦਾਦਾ ਜੀ 'ਤੇ ਵੀ ਸੀ ਕਿ 10 ਸਾਲ ਦੇ ਸੀ ਜਦੋਂ ਉਹਨਾਂ ਦੇ ਮੰਮੀ ਡੈਡੀ ਘਰ ਨਹੀਂ ਆਏ। ਅਤੇ ਇਹ ਸੋਚ ਕੇ ਸਾਨੂੰ ਸੋਚਣਾ ਪੈਂਦਾ ਹੈ ਕਿ ਜਦੋਂ ਇੰਡੀਪੈਂਡੈਂਸ ਡੇ ਹੁੰਦਾ ਇੰਡੀਆ ਦਾ, ਸਾਡੇ ਲਈ ਸੈਲੀਬ੍ਰੇਸ਼ਨ ਦਾ ਮੌਕਾ ਕਿ ਨਹੀਂ, ਇੱਦਾਂ ਦੀਆਂ ਗੱਲਾਂ ਅਸੀਂ ਸੋਚਦੇ ਹਾਂ। ਇੱਦਾਂ ਵੀ ਸੋਚਣਾ ਪੈਂਦਾ ਕਿ ਅਸੀਂ ਕਿੱਦਾਂ ਗਾਂਹ ਜਾ ਕੇ ਬਿਹੇਵ ਕਰਦੇ ਹਾਂ, ਕਿਉਂਕਿ ਕਈ ਵਾਰੀ ਜਦੋਂ ਇੱਦਾਂ ਦੇ ਹਾਦਸੇ ਹੁੰਦੇ ਆ ਫੈਮਲੀਆਂ ਦੇ ਵਿੱਚ, ਫਿਰ ਗਾਂਹ ਜਾ ਕੇ ਐਡਿਕਸ਼ਨ ਦੀ ਵੀ ਪ੍ਰੋਬਲਮ ਹੋ ਸਕਦੀ ਆ। ਇੱਦਾਂ ਸੋਚਣਾ ਪੈਂਦਾ ਕਿ ਨੌਕ ਔਨ ਇਫੈਕਟ ਕੀ ਆ ਜਿੱਦਾਂ ਫਿਊਚਰ ਜਨਰੇਸ਼ਨ 'ਤੇ। ਫਿਰ ਪਾਸਟ ਜੇ ਆਪਾਂ ਦੇਖੀਏ, ਲੋਕੀ ਜ਼ਿਆਦਾ ਦੇਖਦੇ ਨਹੀਂ ਕਿ ਉਹ ਕਿੱਥੋਂ ਆਏ ਆ, ਕੀ ਉਹਨਾਂ ਦੀ ਹਿਸਟਰੀ ਆ। ਇਹ ਗੱਲਾਂ ਬਹੁਤ ਘੱਟ ਅਸੀਂ ਸਾਡੇ ਕੋਲ ਟਾਈਮ ਹੁੰਦਾ ਕਿ ਅਸੀਂ ਦੇਖੀਏ, ਪਰ ਇਹ ਗੱਲਾਂ ਬਹੁਤ ਜ਼ਰੂਰੀ ਆ ਜਾਣਨ ਨੂੰ ਕਿ ਅਸੀਂ ਕਿੱਥੋਂ ਆਏ ਹਾਂ, ਕਿਉਂਕਿ ਜਦੋਂ ਤੱਕ ਅਸੀਂ ਸਮਝਦੇ ਨਹੀਂ ਅਸੀਂ ਕਿੱਥੋਂ ਆਏ ਹਾਂ, ਅਸੀਂ ਕਿੱਦਾਂ ਸਮਝ ਸਕਦੇ ਅਸੀਂ ਕਿੱਥੇ ਜਾਣਾ ਆ। ਤਾਂ ਕਰਕੇ I'm quite passionate about people thinking about this, and it starts with understanding where you're from, who your family is, what did they experience, what were their experiences. ਨਾਲੇ ਸਾਡੀ ਸਿੱਖੀ ਦੇ ਵਿੱਚ ਤਾਂ ਕਾਫੀ ਸ਼ਹੀਦੀ ਵੀ ਹੋਈ ਆ। We've got a lot of trauma in ਸਿੱਖੀ। ਇਹ ਗੱਲਾਂ ਸਾਨੂੰ ਸੋਚਣੀਆਂ ਚਾਹੀਦੀਆਂ ਕਿ ਸਾਡੇ 'ਤੇ ਹੁਣ ਇਹਨਾਂ ਦਾ ਗੱਲਾਂ ਦਾ ਕੀ ਅਸਰ ਆ। ਥੈਂਕ ਯੂ ਜੀ, ਬਿਲਕੁਲ। ਹਾਂਜੀ, ਤੇ ਹੁਣ ਆਪਾਂ ਚੱਲਦੇ ਹਾਂ ਰਵਨੀਤ ਜੀ, ਤੁਸੀਂ ਥੋੜਾ ਜਿਹਾ ਦੱਸੋ ਖਾਣੇ ਬਾਰੇ, ਕਿਉਂਕਿ ਤੁਸੀਂ ਕਾਫੀ ਐਕਸਪਰਟ ਹੋ ਖਾਣੇ ਲਈ। ਇੱਕ ਦੋ ਸਟੂਡੈਂਟ ਵੀ ਤੁਹਾਡੇ ਕੋਲ ਗਏ ਆ, ਕਹਿੰਦੇ ਰਵਨੀਤ ਨੇ ਬੜੀਆਂ ਕੰਡੀਸ਼ਨਾਂ ਲਾਈਆਂ, ਪਰ ਕਹਿੰਦੇ ਨਾਲ ਨਾਲ ਮਜ਼ਾ ਵੀ ਬੜਾ ਆਉਂਦਾ। ਸੋ ਜਿਹੜਾ ਤੁਸੀਂ ਕੁਐਸਚਨ ਸ਼ਰਨ ਨੂੰ ਪੁੱਛਿਆ ਸੀ ਕਿ ਅਸੀਂ ਜਿਹੜੇ ਪਕੌੜੇ ਸਮੋਸੇ ਕਿੱਦਾਂ ਘਟਾਈਏ, ਆਈ ਥਿੰਕ ਪਹਿਲੀ ਚੀਜ਼ ਹੈ ਕਿ ਅਸੀਂ ਜਦੋਂ ਖਾਂਦੇ ਨੇ ਅਸੀਂ ਸੋਚ ਕਿਤੇ ਹੋਰ ਹੁੰਦੀ ਆ, ਪਰ ਹੱਥ 'ਚ ਕੁਛ ਹੋਰ ਚੀਜ਼ ਹੁੰਦੀ ਆ। ਅਸੀਂ ਸੋਚ ਕੇ ਨਹੀਂ ਖਾਂਦੇ, ਸੋ we're distracted, we're busy, and ਜੇ ਤੁਸੀਂ ਬੈਠ ਕੇ ਡਿਸਟਰੈਕਸ਼ਨਸ ਰਿਮੂਵ ਕਰ ਦਿਓ, ਤੁਹਾਨੂੰ ਸੱਚੀ 5 ਸਮੋਸੇ ਚਾਹੀਦੇ ਆ ਜਾਂ 2 ਚਾਹੀਦੇ ਆ, ਆਪ ਹੀ ਪਤਾ ਲੱਗ ਜਾਂਦਾ ਆ। ਹੌਲੀ ਹੌਲੀ ਖਾ ਕੇ ਮਹਿਸੂਸ ਕਰੋ, ਯੂ ਕੈਨ ਇੰਜੋਏ ਯੋਰ ਫੂਡ। ਐਂਡ ਇਹੀ ਜਿਹੀ ਚੀਜ਼ਾਂ ਅਸੀਂ ਸਾਡੇ ਕਲਾਇੰਟਸ ਨੂੰ ਸਿਖਾਉਂਦੇ ਹਾਂ ਐਕਸਰਸਾਈਜ਼ ਨਾਲ। ਐਂਡ ਹੁਣ 17 ਤਰੀਕ ਨੂੰ ਇਵੈਂਟ 'ਚ ਮੈਂ ਇਹੀ ਚੀਜ਼ ਦਿਖਾਉਣੀ ਚਾਹੁੰਦੀ ਹਾਂ ਕਿ ਜਦ ਤੁਸੀਂ ਆਪਣੇ ਰੋਟੀ 'ਤੇ ਧਿਆਨ ਦੇ ਕੇ ਖਾਓ, ਉਹਦਾ ਨਜ਼ਾਰਾ ਹੀ ਕੁਛ ਹੋਰ ਹੈ। ਤੁਸੀਂ ਆਪਣੀ ਹੈਲਥ ਇੱਦਾਂ ਬਦਲ ਸਕਦੇ, ਬਿਕੋਜ਼ ਤੁਹਾਨੂੰ ਫਿਰ 5 ਸਮੋਸੇ ਨਹੀਂ ਚਾਹੀਦੇ, ਯੂ ਵਿਲ ਬੀ ਹੈਪੀ ਵਿਦ 1 or 2. And on the 17th, I'm really looking forward to showing people how we can do that. So ਅਸੀਂ ਸਾਰੇ ਨੇ ਇਕੱਠਿਆਂ ਨੇ ਇੱਕ ਐਕਸਰਸਾਈਜ਼ ਕਰਨੀ ਹੈ ਮੇਰੇ ਨਾਲ, ਐਂਡ ਉਹਦੇ ਦੇ ਨਾਲ ਤੁਹਾਨੂੰ ਆਪੇ ਪਤਾ ਲੱਗ ਜਾਊਗਾ ਕਿ ਉਹ ਚੀਜ਼ ਖਾਣੇ ਮਿਟਾਉਣ ਦੇ ਬਾਵਜੂਦ, ਯੂ ਡੋਂਟ ਹੈਵ ਟੂ ਕੱਟ them out, ਪਰ ਤੁਸੀਂ ਰਿਡਿਊਸ ਕਿੱਦਾਂ ਕਰ ਸਕਦੇ ਆ। ਦੈਟਸ ਗੁੱਡ। ਫਿਰ ਤਾਂ ਸਾਨੂੰ ਜ਼ਰੂਰ ਆਉਣਾ ਪਊਗਾ, ਕਿਉਂਕਿ ਅਸੀਂ ਆਪਣੀ ਪਲੇਟ ਭਰ ਕੇ ਨਹੀਂ ਖਾ ਸਕਦੇ। ਪਲੇਟ ਦੇ ਵਿੱਚ ਸਾਨੂੰ ਅੱਧਾ ਕੁ ਫਿਰ ਬਾਹਰ ਨੂੰ ਕੱਢਣਾ ਪੈਣਾ, ਤੇ ਸੋ ਸਾਨੂੰ ਪਲੇਟ ਦੇ ਵਿੱਚ ਥੋੜਾ ਹੀ ਖਾਣਾ ਰੱਖਣਾ ਪੈਣਾ। ਸੋ ਬਹੁਤ ਵਧੀਆ ਲੱਗਾ, ਕਿਉਂਕਿ ਸਪੈਸ਼ਲੀ ਜਦੋਂ ਪਹਿਲਾਂ ਵੀ ਕੀਤਾ ਕਿ ਜਦੋਂ ਯੰਗਸਟਰ ਇਸ ਪਾਸੇ ਨੂੰ ਵੱਧਦੇ ਨਾ, ਸਾਨੂੰ ਥੋੜੀ ਜਿਹੀ ਸੋਚਣਾ ਪੈਂਦਾ ਕਿ ਸਾਡੇ ਯੰਗਸਟਰ ਸਾਨੂੰ ਕਿੰਨਾ ਸਮਝਾ ਰਹੇ ਆ, ਪਰ ਅਸੀਂ ਉੱਥੇ ਦੇ ਉੱਥੇ ਸਟਾਕੀਆਂ 4 ਰੋਟੀਆਂ ਲੈ ਕੇ, ਮੱਕੀ ਦੀਆਂ 4 ਰੱਖ ਕੇ, ਪਰੌਂਠੇ ਜਿਸ ਤਰ੍ਹਾਂ ਸ਼ਰਨ ਨੇ ਸੀਗਾ ਕਿ ਜੇ ਅਸੀਂ 3 ਪਰੌਂਠੇ ਖਾਣੇ ਤਾਂ 1 ਕਰ ਲਈਏ, ਤੇ ਉਹਦੇ ਨਾਲ ਸਾਡਾ ਕਾਫੀ, ਮੈਨੂੰ ਤਾਂ ਬਹੁਤ ਜ਼ਰੂਰੀ ਆ। ਮੈਂ ਤਾਂ ਹੋਪਫੁਲੀ ਬੈਸਟ ਮੈਂ ਟਰਾਈ ਕਰਾਂ ਕਿ ਮੈਂ ਉੱਥੇ ਜ਼ਰੂਰ ਆਵਾਂ, ਕਿਉਂਕਿ ਸ਼ਰਨ ਡਾਇਟ ਦੀ ਬੜੀ ਵਧੀਆ ਪਲੈਨਰ ਹੈਗੀ ਆ। ਸੋ ਮੈਨੂੰ ਇਹਦੇ ਨਾਲ ਮਿਲਣਾ ਹੀ ਪੈਣਾ। ਤੇ ਜਿਸ ਤਰ੍ਹਾਂ ਜਦਵੀਰ ਨੇ ਵੀ ਬਹੁਤ ਵਧੀਆ ਦੱਸਿਆ ਕਿ ਜਿਸ ਤਰ੍ਹਾਂ ਸਾਡੀ ਫੈਮਿਲੀ ਦੇ ਵਿੱਚ ਗਰੋ ਅਪ ਹੁੰਦੇ ਆ ਨਾ, ਉਹਦਾ ਅਸਰ ਨਾ ਕਿਤੇ ਅਸਰ ਸਾਡੇ ਬੱਚਿਆਂ ਤੇ ਕਿਤੇ ਨਾ ਕਿਤੇ, ਕਿ ਮੈਨੂੰ ਲੱਗਦਾ ਬਹੁਤ ਜ਼ਿਆਦਾ ਅਸਰ ਸਾਡੇ ਬੱਚਿਆਂ ਤੇ ਹੁੰਦਾ ਆ, ਕਿਉਂਕਿ ਜੋ ਕੁਛ ਘਰ ਦੇ ਵਿੱਚ ਬੱਚੇ ਸਿੱਖਦੇ ਹਨ, ਉਹੀ ਉਹਨਾਂ ਦੇ ਮੈਂਟਲ ਹੈਲਥ ਤੇ
ਅਸਰ ਪੈਂਦਾ ਆ। ਤੁਸੀਂ ਆਮ ਜਿੱਦਾਂ ਮੈਂ ਇਹਦੀ ਜਿੰਨਾ ਕੁ ਮੈਨੂੰ ਇਹਦੀ ਗੱਲ ਤੋਂ ਸਮਝ ਲੱਗੇ ਕਿ ਜੇ ਹੁਣ ਕਿਸੇ ਫੈਮਿਲੀ ਦੇ ਵਿੱਚ ਲਾਈਕ ਡਿਵੋਰਸ ਹੋ ਜਾਂਦਾ ਆ, ਉਹਨਾਂ ਬੱਚਿਆਂ ਦੇ ਉੱਤੇ ਕਿੰਨਾ ਅਸਰ ਪੈਂਦਾ ਆ। ਮਾਂ ਪਿਓ ਤਾਂ ਆਪੋ ਆਪਣੀਆਂ ਫੈਮਲੀਆਂ ਸੈੱਟ ਕਰ ਲੈਂਦੇ ਆ, ਪਰ ਜਿਹੜੇ ਬੱਚੇ ਵਿਚਾਰੇ ਹੁੰਦੇ ਆ ਉਹਨਾਂ ਤੇ ਸਾਰੀ ਲਾਈਫ, ਜੇ ਭਾਵੇਂ ਉਹ ਆਪੇ ਵਿਆਹੇ ਜਾਣ ਪਰ ਉਹਨਾਂ ਕੋਲ ਕੰਮਕਾਰ ਵੀ ਚੰਗਾ ਹੋ ਜਾਵੇ, ਜੋਬਸ ਵੀ ਚੰਗੀ ਹੋ ਜਾਣ, ਪਰ ਸਟਿਲ ਜਿਹੜੇ ਬੱਚੇ ਆ ਉਹ ਬਹੁਤ ਹੀ ਬਹੁਤ ਕੁਝ ਸਹਾਰਦੇ ਆ ਉਹਨਾਂ ਬੱਚਿਆਂ ਤੇ, ਮੈਂਟਲੀ ਅਸਰ ਕਾਫੀ ਹੁੰਦਾ ਆ। ਸੋ ਇਹਨਾਂ ਦਾ ਨਜ਼ਰੀਆ ਵੀ ਜੋ ਇਹ ਕਰ ਰਹੇ ਹਨ, ਇਹਨਾਂ ਦਾ ਵੀ ਬਹੁਤ ਥੈਂਕਸ, ਕਿਉਂਕਿ ਇਹਨਾਂ ਨੂੰ ਡਿਪਰੈਸ਼ਨ ਕਹਿ ਦਿੰਦੇ ਆਪਾਂ, ਉਹਨਾਂ ਨੂੰ ਡਿਪਰੈਸ਼ਨ ਚੋਂ ਬਾਹਰ ਕੱਢਣਾ ਹੁੰਦਾ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਕੇ। ਜਿੰਨਾ ਚਿਰ ਅਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾਵਾਂਗੇ ਨਹੀਂ, ਉਹਨਾਂ ਨਾਲ ਗੱਲਬਾਤ ਨਹੀਂ ਕਰਾਂਗੇ, ਉਹਨਾਂ ਚਿਰ ਸਾਨੂੰ ਜਿਹੜੇ ਅੰਦਰਲੀਆਂ ਚੀਜ਼ਾਂ ਹੁੰਦੀਆਂ ਸਾਡੇ ਅੰਦਰ ਹੀ ਰਹਿ ਜਾਂਦੀਆਂ। ਸੋ ਸਾਡੇ ਪਿਆਰੇ ਦਰਸ਼ਕ ਜਿਹੜੇ ਦੇਖ ਰਹੇ ਹਨ, ਤੁਸੀਂ ਪਲੀਜ਼ ਜ਼ਰੂਰ ਇਸ ਇਵੈਂਟ ਤੇ ਜਾਓ, ਸਾਨੂੰ ਬਹੁਤ ਕੁਝ ਉੱਥੇ ਸਿੱਖਣ ਨੂੰ ਮਿਲਣਾ ਆ। ਸਾਨੂੰ ਤੁਸੀਂ ਲੂਜ਼ ਨਹੀਂ ਕਰਨਾ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਹਿੰਦੀ ਕਿ ਤੁਸੀਂ ਪੈਸੇ ਦੇਖ ਕੇ ਨਾ ਡਰਿਓ, ਤੁਸੀਂ ਇਹ ਸੋਚੋ ਕਿ ਤੁਹਾਡੀ ਲਾਈਫ ਆ ਤੇ ਸਭ ਕੁਝ ਹੈ। ਜੇ ਤੁਹਾਡੀ ਲਾਈਫ ਸਾਡੀ ਚੰਗੀ ਆ, ਰਹਿਣਾ ਬਹਿਣਾ ਸਹਿਣਾ ਸਾਡਾ ਚੰਗਾ ਆ, ਤੇ ਸਾਡੀ ਸਾਰੀ ਉਮਰ ਬਹੁਤ ਹੀ ਚੰਗੀ ਤਰ੍ਹਾਂ ਨਿਕਲ ਸਕਦੀ ਹੈ। ਸੋ ਪਲੀਜ਼ ਤੁਸੀਂ ਹੁਣੇ ਹੀ ਫੋਨ ਘੁਮਾਓ, ਤੁਸੀਂ ਵੈਬਸਾਈਟ ਵੀ ਹੈਗੀ ਹੈ ਉਹਨਾਂ ਦੀ, ਸਾਰਾ ਕੁਝ ਬਣਾਇਆ ਹੋਇਆ ਆ, ਤੁਸੀਂ ਚੰਗੀ ਤਰ੍ਹਾਂ ਲੀਫਲੈਟ ਦੇਖ ਸਕਦੇ ਹੋ। ਤੇ ਤੁਸੀਂ ਉਹਨਾਂ ਨੂੰ ਜ਼ਰੂਰ ਵੱਧ ਤੋਂ ਵੱਧ ਆਪਣੇ ਆਲੇ ਦੁਆਲੇ ਸਰਕਲ ਵਿੱਚ ਵੀ ਦੱਸੋ, ਇਹ ਜਿੰਨਾ ਵੀ ਤੁਹਾਡੇ ਕੋਲ ਸ਼ੇਅਰ ਕਰਨ ਦਾ ਕਰੋ, ਕਿਉਂਕਿ ਕਿਸੇ ਚੰਗੇ ਪਾਸੇ ਕਿਸੇ ਦੀ ਹੈਲਪ ਕਰਨੀ ਬਹੁਤ ਹੀ ਚੰਗੀ ਗੱਲ ਹੁੰਦੀ ਹੈ। ਕਿਉਂਕਿ ਜੇ ਕਿਸੇ ਨੂੰ ਇੱਕ ਨੂੰ ਵੀ ਇਸ ਦਾ ਫਾਇਦਾ ਹੋ ਜਾਵੇ, ਤੇ ਸਾਡੇ ਸ਼ੋਅ ਕੀਤੇ, ਮੈਂ ਹਮੇਸ਼ਾ ਕਹਿੰਦੀ ਕਿ ਜੇ ਅਸੀਂ ਕੁਛ ਕਰ ਰਹੇ ਹਾਂ, ਸਾਡਾ ਵੀ ਉਹ ਕੀਤਾ ਸਫਲ ਹੋ ਸਕਦਾ ਆ, ਜੇ ਤੁਸੀਂ ਇੱਕ ਜਾਣਾ ਵੀ ਅਸੀਂ ਇੱਕ ਦੂਸਰੇ ਨੂੰ ਵੱਧ ਤੋਂ ਵੱਧ ਉੱਥੇ ਭੇਜੀਏ। ਕਿਉਂਕਿ ਇਹ ਜੋ ਵੀ ਕੁੜੀਆਂ ਕਰ ਰਹੀਆਂ ਹਨ, ਜੋ ਵੀ ਇਹ ਕਰ ਰਹੀਆਂ ਹਨ, ਇਹ ਇੱਕ ਆਪਣੇ ਵਾਸਤੇ ਕਰ ਰਹੀਆਂ ਹਨ, ਕਿਉਂਕਿ ਸੰਗਤ ਵਾਸਤੇ ਕਰ ਰਹੀਆਂ ਹਨ, ਲੋਕਾਂ ਵਾਸਤੇ ਕਰ ਰਹੀਆਂ ਹਨ। ਇਹ ਕੋਈ ਸਿੱਖ ਇਕੱਲੇ ਸਿੱਖ ਨਹੀਂ ਜਾ ਸਕਦੇ, ਇਹ ਸਾਰੀਆਂ ਹੀ ਕਮਿਊਨਿਟੀਆਂ ਉੱਥੇ ਜਾ ਸਕਦੀਆਂ, ਚਾਹੇ ਇੰਗਲਿਸ਼ ਹੈ, ਚਾਹੇ ਕੋਈ ਵੀ ਹੈਗਾ ਕਾਸਟ, ਸਾਰਾ ਇੱਕ ਇੰਟਰਨੈਸ਼ਨਲ ਇਵੈਂਟ ਹੋਇਆ ਆ। ਸੋ ਤੁਸੀਂ ਸਾਰੇ ਹੀ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ, ਵੱਧ ਤੋਂ ਵੱਧ ਉੱਥੇ ਜਾਓ, ਜਾ ਕੇ ਦੇਖੋ ਤਾਂ ਸਹੀ ਕੀ ਕਰਨਾ ਆ, ਕਿੱਦਾਂ ਸਾਡੀ ਲਾਈਫ ਆ, ਕਿਸ ਤਰ੍ਹਾਂ ਸਾਨੂੰ ਸਮਝਾਉਂਦੇ ਆ, ਤੇ ਜ਼ਰੂਰ ਤੁਸੀਂ ਇਸ ਦੇ ਅੱਗੇ ਜਾਣਾ ਆ। ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਸਿੱਖ ਚੈਨਲ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇੰਨੀ ਕੋਸ਼ਿਸ਼ ਕੀਤੀ, ਇੰਨੀਆਂ ਬਿਜ਼ੀ ਹੋਣ ਦੇ ਬਾਵਜੂਦ ਵੀ ਸਾਡੇ ਸ਼ੋਅ ਦੇ ਵਿੱਚ ਆਈਆਂ। ਤੁਹਾਨੂੰ ਪਤਾ ਕਿ ਆਫਟਰਨੂਨ ਮੰਡੇ ਦਾ ਦਿਨ 2 ਵਜੇ ਇਹਨਾਂ ਬੱਚੀਆਂ ਨੇ ਸਾਡੇ ਵਾਸਤੇ ਟਾਈਮ ਕੱਢਿਆ ਆ। ਕਾਹਦੇ ਵਾਸਤੇ? ਸਾਡੀ ਹੈਲਥ ਵਾਸਤੇ, ਸਾਨੂੰ ਚੰਗੇ ਬਣਾਉਣ ਵਾਸਤੇ। ਸੋ ਆਪਣਾ ਵੀ ਫਰਜ਼ ਬਣਦਾ ਆ ਕਿ ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੀਏ, ਇਹਨਾਂ ਦਾ ਵੱਧ ਤੋਂ ਵੱਧ ਸਾਥ ਦਈਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਹੋਰ ਉਤਸ਼ਾਹ ਮਿਲੇ, ਇਹ ਇਸ ਤੋਂ ਵੀ ਅੱਗੇ ਚੰਗੇ ਕੰਮ ਕਰ ਸਕਣ। ਹਾਂਜੀ ਤਰਸੇਮ ਸਿੰਘ ਜੀ। ਮੈਂ ਜੀ ਇੱਕ ਛੋਟਾ ਜਿਹਾ ਕੁਐਸਚਨ ਨਹੀਂ, ਇੱਕ ਕਮਿਊਨੀਕੇਸ਼ਨ ਲੈਵਲ ਤੇ ਕਰਨਾ ਚਾਹੁੰਦਾ ਗੱਲ ਰਣਮੀਤ ਨਾਲ। ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀਆਂ ਸਾਡੀਆਂ ਇਸ਼ੂਜ਼ ਜਾਂ ਪ੍ਰੋਬਲਮਸ ਨੇ, ਜਾਂ ਜਿਹੜੇ ਅਸੀਂ ਫੇਸ ਕਰਦੇ ਹਾਂ ਡੇਲੀ ਲਾਈਫ ਵਿੱਚ, ਸਿਹਤ ਦੇ ਪੱਖ ਤੋਂ ਮੈਂ ਗੱਲ ਕਰ ਰਿਹਾ, ਸਾਈਕੋਲੋਜੀ ਦੇ ਪੱਖ ਤੋਂ ਨਹੀਂ, ਅਸੀਂ ਉਹ ਸ਼ੇਅਰ ਨਹੀਂ ਕਰਨਾ ਚਾਹੁੰਦੇ। ਵੀ wouldn't like to discuss with others, so we wouldn't like to share until and unless it crosses the line and we can't do anything. ਉਹ ਕੋਈ ਟੈਕਨੀਕਸ ਜਾਂ ਇਦਾਂ ਨੇ ਤੁਸੀਂ ਡਿਵੈਲਪ ਕੀਤੀਆਂ ਜਿਹਦੇ ਨਾਲ ਕਿ ਤੁਸੀਂ ਕੋਈ you could advise others that these diabetic ਹੋ, ਜਾਂ ਤੁਹਾਨੂੰ ਹੋਰ ਪ੍ਰੋਬਲਮ ਕੋਈ ਹੈਗੀ ਹੈ, ਜਾਂ ਹੋਰ ਕਈ ਤਰ੍ਹਾਂ ਦੀਆਂ ਹੈਗੀਆਂ, ਸਾਈਕੋਲੋਜੀਕਲ ਵੀ ਹੋ ਸਕਦੀਆਂ, how you will ask them to come out and share with others? I think there should be some techniques you must have developed. If not, then think about it. ਹਾਂਜੀ ਨਹੀਂ ਜੀ ਰਣਵੀਰ ਨਾਲ ਮੈਂ ਗੱਲ ਕਰ ਰਿਹਾ ਸੀ। ਹਾਂਜੀ ਹਾਂਜੀ I was like, are you saying when there's underlying issues, or in the family there's a history of issues, how we can? I think I'm talking from personal point of view. I have a problem. Yeah. I'm diabetic, or I have got some other problems, but I don't want to share with others. What will they think of me? Why should I share with them? Yes. You know, Okay. Have you got any techniques to bring or encourage people to come out? I think people get really scared. ਬਹੁਤ ਹੀ ਡਰ ਜਾਂਦੇ ਕਿ ਸਾਡੀ ਫੈਮਿਲੀ ਵਿੱਚ ਆਹ ਕੋਈ ਜੀ ਪ੍ਰੋਬਲਮ ਆ, ਕੋਈ ਡਿਜ਼ੀਜ਼ ਆ, ਕੋਈ ਇੱਕ ਤਾਂ ਗੱਲ ਸਾਨੂੰ we need to take the fear out. ਅਸੀਂ ਇੱਥੇ ਬੈਠੇ ਸਾਰੇ ਜਾਣੇ ਗੱਲ ਕਰ ਰਹੇ, it's really important. ਬਾਕੀ ਦੇਖੋਗੇ ਫਿਰ ਉਹਨਾਂ ਨੂੰ ਵੀ ਮਹਿਸੂਸ ਹੋਗਾ ਕਿ ਮੈਂ ਵੀ ਗੱਲ ਕਰ ਸਕਦੀ ਹਾਂ। So number one,
the work that I do, me and Sharon, ਤੁਸੀਂ ਸਾਡੇ Instagram ਤੇ ਜਾਂ website ਤੇ contact ਕਰ ਸਕਦੇ ਹੋ। Confidentiality ਸਾਡੀ business 'ਚ ਬਹੁਤ ਜ਼ਰੂਰੀ ਹੈ। We don't share anything people contact us with ਕਿ ਤੁਸੀਂ ਕਦੀ ਆਪਣੇ ਨਾਲੋਂ ਨਵੇਂ ਕੋਈ ਬੰਦੇ ਨੂੰ ਕੋਈ ਪ੍ਰੋਫੈਸ਼ਨਲ ਨਾਲ ਗੱਲ ਕਰਨ ਨੂੰ ਥੋੜਾ ਸੌਖਾ ਲੱਗਦਾ ਹੁੰਦਾ ਹੈ। ਜਿਹੜੇ ਆਪਣੇ ਜਾਣ ਪਛਾਣ ਦੇ ਬੰਦੇ ਆ ਸਾਨੂੰ ਕਦੀ ਡਰ ਲੱਗਦਾ ਹੁੰਦਾ ਉਹਨਾਂ ਦੇ ਨਾਲ ਗੱਲ ਨਹੀਂ ਕਰ ਹੁੰਦੀ ਆ ਕਿ ਉਹ ਜੱਜ ਕਰੂਗੇ ਕੁਝ ਸੋਚੂਗੇ। So I know this might feel strange, but maybe talking to somebody new, qualified, and a professional is easier, even if just on text message or email. Okay, I have got this, and ਕਾਫੀ ਲੇਡੀਜ਼ ਮੇਰੇ ਕੋਲ ਆ ਕੇ they talk to me say ਮੈਨੂੰ ਮੈਂ ਮਮ ਡੈਡ ਨੂੰ ਵੀ ਨਹੀਂ ਹਜੇ ਦੱਸਿਆ ਕਿ ਮੇਰੀ ਡਾਇਬੀਟੀਜ਼ ਦੀ ਸ਼ਾਇਦ ਪ੍ਰੋਬਲਮ ਹੋ ਗਈ, ਉਹਨਾਂ ਨੂੰ ਬਹੁਤ ਫਿਕਰ ਪੈ ਜਾਣਾ ਹੈ। then we work together, ਅਸੀਂ ਕਿਸੇ ਨੂੰ ਨਹੀਂ ਦੱਸਦੇ, ਹੌਲੀ ਹੌਲੀ ਤੇ ਪਿੱਛੇ we work on the nutrition and we improve their health। ਤੇ ਪਰੇਸ਼ਾਨੀ ਉਹਨਾਂ ਦੇ ਮਮ ਡੈਡ ਨੂੰ ਦੱਸਣੀ ਨਹੀਂ ਪੈਂਦੀ। so it's just making that one step, ਪਹਿਲਾ ਸਟੈਪ ਆ ਕਿ ਜਿਹਦੇ ਨਾਲ ਤੁਹਾਨੂੰ ਕੋਈ ਕਨੈਕਸ਼ਨ ਫੀਲ ਹੋ ਰਹੀ ਹੈ ਨਾ ਉਹਨਾਂ ਦੇ ਨਾਲ ਜਾ ਕੇ ਜ਼ਰੂਰ ਗੱਲ ਕਰੋ। tell them। ਥੈਂਕ ਯੂ। ਤੇ ਬਹੁਤ ਵਧੀਆ ਤੁਸੀਂ ਨੀਤ ਜੀ ਕਿਹਾ ਕਿ ਕਿਸੇ ਦੇ ਨਾਲ ਤੁਸੀਂ ਕੋਈ ਘਰ ਦੇ ਮੈਂਬਰ ਦੇ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਗੱਲਾਂ ਵੱਧ ਤੋਂ ਵੱਧ ਹੋ ਜਾਂਦੀਆਂ ਤੇ ਇੱਕ ਸ਼ਾਈ ਵੀ ਫੀਲ ਹੁੰਦੀ ਆ ਕਿ ਮੰਮੀ ਡੈਡੀ ਨੇ ਫਿਕਰ ਕਰਨਾ, ਮਾਸੀ ਮਾਸਟਰ ਨੇ ਫਿਕਰ ਕਰਨਾ। ਸੋ ਬੈਟਰ ਆ ਕਿ ਜਦੋਂ ਕਿਸੇ ਦੇ ਨਾਲ ਪ੍ਰੋਫੈਸ਼ਨਲ ਦੇ ਨਾਲ ਗੱਲਬਾਤ ਕਰੀਏ ਤਾਂ ਇੱਕ ਖੁੱਲ੍ਹੇ ਮਾਹੌਲ ਦੇ ਨਾਲ, ਇੱਕ ਖੁੱਲ੍ਹੇ ਦਿਲ ਖੋਲ੍ਹ ਕੇ ਅਸੀਂ ਉਹਨਾਂ ਗੱਲ ਕਰ ਸਕਦੇ ਹਾਂ। ਸੋ ਤੁਸੀਂ ਕਿਸੇ ਨੇ ਵੀ ਕੋਈ ਵੀ ਗੱਲ ਕਰਨੀ ਹੋਵੇ, ਕੁਛ ਵੀ ਪੁੱਛਣਾ ਹੋਵੇ, ਤੁਸੀਂ ਜ਼ਰੂਰ ਇਹਨਾਂ ਨੂੰ ਫੋਨ ਕਰ ਸਕਦੇ ਆ। ਇਹਨਾਂ ਦੇ ਇਸ ਵੈਬਸਾਈਟ 'ਤੇ ਵੀ ਜਾ ਸਕਦੇ ਆ। ਤੇ ਦੀਪਾ ਜੀ, ਆਪਾਂ ਥੋੜ੍ਹਾ ਜਿਹਾ ਸੋਚਦੇ ਕਿ ਤੁਸੀਂ ਇੰਨੇ ਬਿਜ਼ੀ ਹੋ, ਇੰਨਾ ਤੁਸੀਂ ਆਪਣੇ ਵੀ ਕੰਮ ਕਾਰ ਕਰਦੇ ਹੋ, ਛੋਟੇ ਛੋਟੇ ਤੁਹਾਡੇ ਬੱਚੇ ਹੋ, ਫਿਰ ਤੁਸੀਂ ਇੱਧਰ ਨੂੰ ਕਿੱਦਾਂ ਵਧੇ? ਕਿਉਂਕਿ ਸਾਰਿਆਂ ਨੇ ਵੈਸੇ ਇੱਕ ਜਾਣੇ ਲਈ ਔਖਾ ਹੋ ਜਾਂਦਾ ਕਿ ਇੱਕ ਜਾਣਾ ਇੱਕ ਕੰਮ ਕਰ ਸਕਦਾ, ਪਰ ਤੁਸੀਂ ਸਾਰੀ ਟੀਮ ਬਣਾਈ ਹੋਈ ਆ, ਸਾਰੇ ਪ੍ਰੋਫੈਸ਼ਨਲ ਵਿੱਚ ਪਾਏ ਹੋਏ ਆ। ਕਿੱਦਾਂ ਤੁਸੀਂ ਸੋਚਿਆ ਕਿ ਅਸੀਂ ਸਾਰੇ ਰਲ ਕੇ ਕੰਮ ਕਰੀਏ? ਮੈਂ ਇਹਨਾਂ ਲੇਡੀਜ਼ ਨਾਲ ਕੰਮ ਕੀਤਾ ਹੈ, ਇਹਨਾਂ ਦਾ ਕੰਮ ਦੇਖਿਆ ਹੈ, ਇਹਨਾਂ ਨਾਲ ਐਕਸਪੀਰੀਅੰਸ ਹੈ ਮੇਰਾ। ਤੇ ਮੈਨੂੰ ਪਰਸਨਲੀ, ਮੈਂ ਯੋਗਾ ਥੈਰੇਪਿਸਟ ਹਾਂ, ਸਾਰਿਆਂ ਨੂੰ ਇਹ ਲੱਗਦਾ ਕਿ ਉਹ ਇਸ ਨੂੰ ਤਾਂ ਸਭ ਕੁਝ ਪਤਾ ਹੈ, ਵਾਈ ਸ਼ੀ ਸਟਰਗਲਿੰਗ, ਬਟ ਮੈਨੂੰ ਸਭ ਕੁਝ ਨਹੀਂ ਪਤਾ। ਸੋ ਵਰਕਿੰਗ ਵਿਦ them has helped me so much. So मैं सोचे कि we're so talented, we have this gift, एक पैशन है, साड़ा पर्पस है, साड़ा मिशन है लाइफ विच। मैं अपना फुल टाइम जॉब छोड़ के योगा थेरेपी करनी आ, and they're in a similar boat. So why not bring something like this together? कश के मेरे को इस तरह दा इवेंट होंदा 10 साल पहले कि जो चीज़ां मैं मुश्किल नाल सिक्खियां मैं बहुत आसानी नाल सिख जांदी। So this idea came because I feel like there's more to life than just, oh, कोई कहे कि मैं सिर्फ एक्सरसाइज करना ते मैं ठीक हाँ, वो गलत है। You know, सब कुछ देखना पैंदा है। And if these professionals are working with me and I've experienced a difference working with them, then we need to come together and create a movement, make a change, make a difference. एक किस तरह हो गया कि मेरे हाथे च एक गिफ्ट है ते मैं वेस्ट कर देता। I don't want to do that. The world has to know what we do, how we help, and we have to make a difference. ਹਾਂਜੀ। ਦੀਪਕ ਜੀ, ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਚਾਹੀਦਾ ਆ, ਕਿਉਂਕਿ ਲਿੰਕ 'ਤੇ ਕਈ ਵਾਰੀ ਆਪਾਂ ਕਲੀਅਰਲੀ ਦੇਖ ਵੀ ਨਹੀਂ ਸਕਦੇ। ਤੁਹਾਡੇ 'ਚ ਇੱਕ ਜਣਾ ਜਿਹਨੂੰ ਵੀ ਕਲੀਅਰਲੀ ਪਤਾ ਕਿ ਲੋਕੇਸ਼ਨ ਕਿੱਥੇ ਆ ਅਤੇ ਟਾਈਮਿੰਗ ਕੀ ਆ ਅਤੇ ਉੱਥੇ ਕੀ ਕੀ ਹੋਣਾ ਆ, ਤੁਸੀਂ ਜਿਹੜੇ ਵੀ ਤੁਸੀਂ ਕੰਫਰਟੇਬਲ ਹੈਗੇ ਸਾਨੂੰ ਇੱਕ ਜਣਾ ਪੂਰੀ ਡਿਟੇਲ ਦੇ ਵਿੱਚ ਦੱਸੋ। Absolutely, but maybe मैं दस दियां कि ਅਸੀਂ 2 tickets देना चाहते हैं। जिसने भी कॉल किया, ਜਿਹੜਾ भी interested है, you know, to reach out, ਸਾਡੇ ਨਾਲ ਗੱਲ ਕਰਨ, and we're happy to give away 2 So one tickets. ticket, I called you, Deepa ji, some one ticket for me. Definitely, that definitely. is discrimination against men. ਚਲੋ ਜੀ, ਹੁਣ ਤੁਸੀਂ ਦੇਖ ਲਓ, ਜਿਹੜੇ 2 ਸਾਡੇ ਫਸਟ ਕਾਲਰ ਹੋਣਗੇ ਉਹਨਾਂ ਵਾਸਤੇ 2 ਟਿਕਟਾਂ ਵੀ ਤੁਹਾਨੂੰ ਆਫਰ ਹੋ ਰਹੀਆਂ ਹੈ। ਸੋ ਪਲੀਜ਼ ਕਾਲ ਕਰੋ ਤੇ 2 ਟਿਕਟਾਂ ਤੁਸੀਂ ਪਾਓ ਤਾਂ ਕਿ ਤੁਸੀਂ ਉੱਥੇ ਜਾ ਕੇ ਦੇਖੋ ਕਿ ਕੀ ਹੋ ਰਿਹਾ ਆ। ਤੇ ਮੈਨੂੰ ਤਾਂ ਇੱਕ ਟਿਕਟ ਮਿਲ ਹੀ ਜਾਣੀ ਆ, ਸੋ ਮੈਂ ਵੀ ਤੁਹਾਨੂੰ ਉੱਥੇ ਮਿਲ ਲੂੰਗੀ। ਠੀਕ ਆ, ਤੇ ਆਓ ਤੁਸੀਂ ਛੇਤੀ ਛੇਤੀ। ਤੇ ਹਾਂਜੀ, ਬਾਕੀ ਦੂਸਰਾ ਕਿ ਅਬਾਊਟ ਇਵੈਂਟ ਉੱਥੇ ਹੋਰ ਕੀ ਕੀ ਹੋਣਾ ਆ ਤੇ ਲੋਕੇਸ਼ਨ?
10 ਵਜੇ ਇਵੈਂਟ ਸ਼ੁਰੂ ਹੋ ਸੀ। there are going to be vendors, exhibitors, ਜਿਹੜੇ ਸਪੀਕਰਸ ਵੀ ਹਨ ਉਹਨਾਂ ਦਾ ਵੀ ਆਪਣਾ ਟੇਬਲ ਹੈ ਕਿ ਤੁਸੀਂ ਉਹਨਾਂ ਨਾਲ ਪ੍ਰਾਈਵੇਟਲੀ ਗੱਲ ਕਰ ਸਕਦੇ ਹੋ, you know, and ਕਈ ਦਫਾ ਸ਼ੁਰੂ ਤੋਂ ਇਨਸਾਨ ਥੋੜਾ ਸ਼ਰਮਾਂਦਾ ਹੈ, ਕਹਿੰਦਾ ਨਹੀਂ ਪਹਿਲੇ ਦੇਖਣਾ ਨਹੀਂ ਕੀ ਕਰਦੇ ਕੀ ਨਹੀਂ ਕਰਦੇ। I'll be teaching yoga ਤੇ ਜਿਸ ਟਾਈਮ ਤੇ ਮੈਂ ਯੋਗਾ ਸਿਖਾ ਰਹੀ ਹਾਂ, I have a Reiki master on one side, I have someone doing sound healing on the other side. So when you're practicing yoga, it's a full mind, body, spirit experience. Then उसके बाद it's gonna be Ravneet who's gonna. I don't want to give it away, but she has something amazingly planned in her presentation. And this is an opportunity for you to understand and take away amazing tools to help you live a better quality of life. And then lunch, an amazing vegetarian lunch. And then we're going to have Yadvir, we're going to have Alexander, we're going to have Sharon. In between, we're going to have, instead of tea and coffee, we're going to have a berry smoothie to pick up the energy. And there'll be a lot of connections because ਜਿਹੜੇ ਲੋਕ ਉੱਥੇ ਆਉਂਦੇ ਪਏ, they want to feel good, they want to learn, they want to understand. And each of us are bringing a different layer, a different element, a different perspective to help you look at your existence holistically. So ਮੇਰੀ ਫਰੈਂਡ ਮਾਈ ਫਰੈਂਡ ਸੈਂਡ ਮੈਸੇਜ ਕਿ ਮੈਂ ਫੋਨ ਨਹੀਂ ਕਰਨਾ, ਮੈਨੂੰ ਟਿਕਟ ਦੇ ਦਿਓ, ਮੈਂ ਮੈਸੇਜ ਕਰਦੀ ਹਾਂ, ਮੈਂ ਤੁਹਾਡਾ ਪ੍ਰੋਗਰਾਮ ਦੇਖ ਰਹੀ ਹਾਂ। ਸੌਰੀ ਜੀ, ਨਹੀਂ ਇਹ ਕੋਈ ਚਾਂਸ ਨਹੀਂ ਹੈਗਾ ਟੈਕਸਟ ਮੈਸੇਜ ਦਾ। ਸੋ ਆਈ ਆਲਰੇਡੀ ਟੈਲ ਹਰ ਨੋ ਪਲੀਜ਼ ਕਾਲ। ਸੋ ਕਈ yeah, if ਟੈਕਸਟ they ਆ have ਗਏ। any questions, I'd love to help. ਯੂ ਕੈਨ ਆਸਕ ਕੁਐਸਚਨ, ਦੈਨ ਉਹ ਤੁਹਾਨੂੰ ਸਮਝਾਉਣਗੇ ਸਾਰਾ ਕੁਝ, ਫਿਰ ਤੁਸੀਂ ਟਿਕਟ ਲੈ ਸਕਦੇ ਆ। ਇਦਾਂ ਚੀਟਿੰਗ ਨਹੀਂ ਆਪਾਂ ਕਰਨੀ, ਕਿਉਂਕਿ ਮੈਸੇਜ ਤਾਂ ਬਹੁਤ ਆ ਰਿਹਾ ਕਿ ਪ੍ਰੋਗਰਾਮ ਬਹੁਤ ਵਧੀਆ ਆ। ਸੋ ਹੋਪਫੁਲੀ ਕਿ ਤੁਸੀਂ ਪ੍ਰੋਗਰਾਮ ਦੇਖਦਾ ਰਹੇ ਹੋ। ਸਾਨੂੰ ਇੰਨੀ ਤਾਸ ਹੈਗੀ ਹੈ ਕਿ ਸਾਡੇ ਸਾਰੇ ਪ੍ਰੋਗਰਾਮ ਦੇਖ ਰਹੇ ਆ। 4-5 ਮੈਨੂੰ ਮੈਸੇਜ ਆ ਚੁੱਕੇ, ਤੁਸੀਂ ਦੇਖਿਆ ਹੋਣਾ, ਮੈਂ ਫੋਨ ਤੇ ਲੱਗੀ ਹੋਈ ਸੀਗੀ। ਸੋ ਕਹਿੰਦੇ ਵੈਰੀ ਨਾਈਸ ਪ੍ਰੋਗਰਾਮ, ਤੇ ਤੁਹਾਨੂੰ ਬੈਸਟ I ਵਿਸ਼ੇਜ਼ ਵੀ have an ਭੇਜ ਰਹੇ। idea. I have an idea. जिसਨੂੰ पता है कि यादवीर के कर दें, जिसਨੂੰ पता है कि Ravneet और Sharon, what they do and what I do, they get the ticket. Go. ਚਲੋ ਜੀ, ਤੁਸੀਂ Ah, ਚਲੋ ਹੁਣ ਤੁਸੀਂ ਆਪ ਹੀ ਸੋਚ ਲਓ ਜੀ, ਤੇ ਤੁਸੀਂ ਜ਼ਰੂਰ ਫੋਨ ਕਰੋ, ਕਾਲ ਕਰੋ ਸਾਨੂੰ, ਤਾਂ ਕਿ ਆਪਾਂ ਤੁਹਾਡੇ ਨਾਲ ਤੁਹਾਨੂੰ ਟਿਕਟ ਮਿਲ ਸਕੇ ਜੀ ਫ੍ਰੀ। ਸੋ ਤੁਸੀਂ ਹੁਣ ਦੇਖ ਲਿਆ ਕਿ ਸਾਡੀਆਂ ਬੱਚੀਆਂ ਕਹਿ ਦਿਓ, ਸਾਡੀਆਂ ਸਿਸਟਰਸ ਕਹਿ ਲਓ, ਕਿ ਆਈਆਂ ਹੋਈਆਂ ਅੱਜ ਸਾਡੇ ਨਾਲ, ਜਿਨ੍ਹਾਂ ਨੇ ਬਹੁਤ ਹੀ ਔਰਗਨਾਈਜ਼, ਕਿਉਂਕਿ ਇਦਾਂ ਦੇ ਪ੍ਰੋਗਰਾਮ ਬਹੁਤ ਹੀ ਦੇਖਣੇ ਪੈਂਦੇ। ਕਿੱਥੇ ਕਰੀਏ? ਵਿੰਜਰ ਮੈਰੀਅਟ ਹੋਟਲ, ਤੁਹਾਨੂੰ ਪਤਾ ਕਿ ਕਿੰਨੇ ਮਹਿੰਗੇ ਉਹ ਹੋਟਲ ਹੈਗੇ ਆ ਉਸ ਲੈਂਗਲੀ ਦੇ ਵਿੱਚ, ਡਿਟਨ ਰੋਡ, ਲੈਂਗਲੀ ਸਲਾਓ ਦੇ ਵਿੱਚ ਹੈਗਾ ਆ। ਸੋ ਮੈਰੀਅਟ ਹੋਟਲ ਤੁਸੀਂ ਆਮ ਹੀ ਸੋਚਦੇ ਹੋ ਵਿੰਜਰ ਵਿੱਚ, ਤੇ ਕਿੰਨਾ ਐਕਸਪੈਂਸਿਵ ਹੁੰਦਾ ਹੈ। ਸੋ ਤੁਸੀਂ ਪਲੀਜ਼, ਮੈਂ ਫੇਰ ਕਹਿੰਦੀ ਹਾਂ ਕਿ ਤੁਸੀਂ ਇਹ ਨਾ ਦੇਖੋ ਕਿ ਪ੍ਰਾਈਸ ਜ਼ਿਆਦਾ ਆ, ਇਹ ਦੇਖੋ ਕਿ ਉੱਥੇ ਤੁਸੀਂ ਕਰਨਾ ਕੀ ਆ। ਜਗ੍ਹਾ ਦੇਖੋ ਕਿੰਨੀ ਵਧੀਆ, ਜਗ੍ਹਾ ਕਿੰਨੀ ਸੋਹਣੀ ਆ। ਵੈਸੇ ਹੀ ਅਸੀਂ ਜਦੋਂ ਇਦਾਂ ਦੇ ਹੋਟਲਾਂ ਵਿੱਚ ਜਾਂਦੇ ਆ ਤੇ ਕਿੰਨੇ ਸਾਫ਼ ਸੁਥਰੇ ਹੁੰਦੇ ਆ, ਕਿੰਨਾ ਸੋਹਣਾ ਹੁੰਦਾ। ਸੋ ਇਹ ਤਾਂ ਤੁਹਾਨੂੰ, ਜਿੱਦਾਂ ਉਹਨੇ ਉੱਪਰ ਲਿਖਿਆ, ਫੀਲਿੰਗਸ ਸਟ੍ਰੈਸਡ, ਹੈ ਨਾ, ਤੁਸੀਂ ਵਧੀਆ ਉੱਥੇ ਜਾਓਗੇ, ਟਾਇਰਡ ਤੁਹਾਡੀ ਦੂਰ ਹੋਊਗੀ, ਟਾਇਰਡਨੈਸ ਦੂਰ ਹੋਊਗੀ, ਤੁਸੀਂ ਆਪਣੇ ਲਈ ਫੀਲਿੰਗ ਵਧੀਆ ਕਰੋਗੇ, ਤੁਸੀਂ ਆਪਣਾ ਮਤਲਬ ਕਿ ਤੁਹਾਨੂੰ ਸਾਰਾ ਕੁਝ ਉੱਥੇ ਮਿਲੂਗਾ, ਖਾਣਾ ਵਧੀਆ ਮਿਲੂਗਾ, ਤੁਸੀਂ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰੋਗੇ, ਤੁਸੀਂ ਹੋਰ ਵੀ ਕਈ ਕੁਝ ਉੱਥੇ ਸਾਨੂੰ, ਕਿਉਂਕਿ ਜਦੋਂ ਅਸੀਂ ਬਾਹਰ ਜਾਂਦੇ ਆ ਤੇ ਸਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ ਆ। ਜਦੋਂ ਅਸੀਂ ਇੱਕ ਦੂਸਰੇ ਨੂੰ ਮਿਲਦੇ ਆ ਤੇ ਉੱਥੇ ਕਾਫੀ ਸਾਨੂੰ ਲਰਨ ਵੀ ਕਰਨਾ ਪੈਂਦਾ। ਅਸੀਂ ਸਿੱਖਦੇ ਕਹਿੰਦੇ ਸਿੱਖ ਤਾਂ ਹਮੇਸ਼ਾ ਹੀ ਸਿੱਖਦਾ ਰਹਿੰਦਾ, ਪਰ ਜਦੋਂ ਆਪਣੀ ਸਿਹਤ ਦੇ ਬਾਰੇ ਅਸੀਂ ਸਿੱਖਾਂਗੇ, ਆਪਣੀ ਸਿਹਤ ਬਾਰੇ ਸਾਨੂੰ ਨੌਲੇਜ ਹੋਊਗੀ ਕਿ ਅਸੀਂ ਆਪਣੇ ਆਪ ਨੂੰ ਫਿੱਟ ਕਿਸ ਤਰ੍ਹਾਂ ਰੱਖਣਾ ਆ। ਅਸੀਂ ਹੁਣ ਸੋਚਦੇ ਰਹਿੰਦੇ ਕਿ ਭਾਰ ਘਟਾਈਏ, ਇੱਕ ਵੀਕ ਅਸੀਂ ਜ਼ਿਆਦਾ ਖਾ ਲਈਦਾ, ਇੱਕ ਵੀਕ ਅਸੀਂ ਘੱਟ ਖਾ ਲਈਦਾ, ਪਰ ਉਹ ਵੇਟ ਮੇਰੇ ਵਰਗੇ ਦਾ ਉੱਥੇ ਹੀ ਹੁੰਦਾ ਆ। ਤੇ ਸੋ ਸਾਨੂੰ ਇਹੋ ਜਿਹੀਆਂ ਗੱਲਾਂ ਜ਼ਰੂਰ ਸੋਚਣੀਆਂ ਚਾਹੀਦੀਆਂ, ਸਾਨੂੰ ਉਹਨਾਂ ਨੂੰ ਮਿਲਣਾ ਚਾਹੀਦਾ, ਤਾਂ ਕਿ ਸਾਡਾ ਵੇਟ ਵਧੇ ਵੀ ਨਾ, ਗੇਨ ਵੀ ਨਾ ਹੋਵੇ, ਤੇ ਘਟੇ ਵੀ ਨਾ, ਕਿਉਂਕਿ ਘਟਣਾ ਵੇਟ ਵੀ ਨਹੀਂ ਚੰਗਾ ਹੁੰਦਾ, ਤੇ ਵਧਣਾ ਵੀ ਨਹੀਂ ਚੰਗਾ ਹੁੰਦਾ। ਸੋ ਸਾਨੂੰ ਕਈ ਹਾਈ ਬਲੱਡ ਪ੍ਰੈਸ਼ਰ ਆ, ਸਟ੍ਰੈਸ ਆ, ਸਾਡੇ ਘਰਾਂ ਦੇ ਵਿੱਚ ਕਿੰਨੇ ਡਿਪਰੈਸ਼ਨ ਸਾਡੀਆਂ ਲੇਡੀਜ਼ ਨੂੰ ਹੈਗੇ ਆ, ਮੈਨਸ ਨੂੰ ਵੀ ਹੈਗੇ ਆ, ਡਿਪਰੈਸ਼ਨ ਕਿੰਨੇ ਹੈਗੇ ਆ। ਹਾਈ ਬਲੱਡ ਪ੍ਰੈਸ਼ਰ, ਲੋ ਬਲੱਡ ਪ੍ਰੈਸ਼ਰ ਤਾਂ ਹਰੇਕ ਘਰ ਦੇ ਵਿੱਚ ਹੀ ਬਣਿਆ ਹੋਇਆ। ਸ਼ੂਗਰ ਘੱਟ, ਸ਼ੂਗਰ ਜ਼ਿਆਦੀ, ਕਿੰਨਾ ਅਸੀਂ ਖਾਂਦੇ ਆ, ਕਿੰਨਾ ਅਸੀਂ ਪੀਂਦੇ ਆ। ਸੋ ਸਾਨੂੰ ਇਹਨਾਂ ਸਾਰੀਆਂ ਗੱਲਾਂ ਨੂੰ ਜਦੋਂ ਅਸੀਂ ਉੱਥੇ ਜਾ ਕੇ
5 ਡਾਕਟਰ ਕਹਿ ਲਓ, 5 ਸਲਾਹਕਾਰ ਕਹਿ ਲਓ, ਜਦੋਂ ਅਸੀਂ ਇੱਕ ਮੰਚ ਦੇ ਉੱਤੇ ਸਾਰਿਆਂ ਦੇ ਨਾਲ ਗੱਲਾਂ ਕਰਾਂਗੇ ਤੇ ਸਾਡੀ ਸਟ੍ਰੈਸ ਉੱਦਾਂ ਹੀ ਦੂਰ ਹੋ ਜਾਣੀ ਆ, ਸਾਡੀ ਡਿਪਰੈਸ਼ਨ ਉੱਦਾਂ ਹੀ ਪਰੇ ਹੋ ਜਾਣੀ ਆ, ਕਿਉਂਕਿ ਸਾਨੂੰ ਇੱਕ ਮੰਚ ਦੇ ਵਿੱਚੋਂ ਸਾਰਾ ਕੁਛ ਹੀ ਸਿੱਖਣ ਨੂੰ ਮਿਲ ਜਾਣਾ ਆ। ਸੋ ਮੈਂ ਜ਼ਰੂਰ ਤੁਹਾਨੂੰ ਰਿਕੁਐਸਟ ਵੀ ਕਰੂੰਗੀ, ਆਪਣੇ ਵੱਲੋਂ ਵੀ ਕਹੂੰਗੀ ਕਿ ਜ਼ਰੂਰ ਤੁਸੀਂ ਇਸ ਇਵੈਂਟ ਤੇ ਜਾਓ, ਜਿਹੜੇ ਸਲਾਓ ਦੇ ਲਾਗੇ ਆ, ਕਿਤੇ ਵੀ ਤੁਸੀਂ ਜਾ ਸਕਦੇ ਆ, ਕਿਉਂਕਿ ਆਪਾਂ ਵੈਸੇ ਵੀ ਤਾਂ ਹੋਲੀਡੇ ਕਰਨ ਜਾਂਦੇ ਹੀ ਆ, ਵੈਸੇ ਵੀ ਤਾਂ ਅਸੀਂ ਡੇ ਆਊਟ ਲਈ ਲੱਭਦੇ ਆ ਨਾ ਜਗ੍ਹਾ, ਕਿ ਸਾਨੂੰ ਕਿਤੇ ਡੇ ਆਊਟ ਤੇ ਲੈ ਕੇ ਜਾਈਏ ਜਿੱਥੇ ਸਾਡੀ ਸਿਹਤ ਸਹੀ ਹੋਵੇ। ਸੋ ਇਹ ਤੁਹਾਡੇ ਵਾਸਤੇ ਇੱਕ ਵਧੀਆ ਮੰਚ ਹੈ, ਇੱਕ ਵਧੀਆ ਪਲੇਟਫਾਰਮ ਆ, ਤੇ ਮੈਂ ਤੁਹਾਨੂੰ ਇਹ ਕਹੂੰਗੀ ਬਾਰ-ਬਾਰ ਕਿ ਇਹ ਨਹੀਂ ਕਿ ਮੈਂ ਇਹ ਸ਼ੋਅ ਕਰ ਰਹੀ ਹਾਂ ਤੁਸੀਂ ਤਾਂ ਜਾਣਾ, ਨਹੀਂ, ਤੁਸੀਂ ਇਸ ਸ਼ੋਅ ਦੇ ਵਿੱਚ ਦੇਖੋ ਉਹਨਾਂ ਨੇ ਕੀ ਕੁਛ ਲਿਖਿਆ ਹੋਇਆ, ਕਿਸੇ ਨੇ ਇੰਨਾ ਕੁਛ ਉਹਨਾਂ ਨੇ ਆਪਣੇ ਵਾਸਤੇ ਕੀਤਾ ਆ, ਤੇ ਆਪਾਂ ਨੂੰ ਵੀ ਜ਼ਰੂਰ ਇਹਨਾਂ ਦੇ ਕੋਲ ਜਾਣਾ ਚਾਹੀਦਾ। 17 ਸਤੰਬਰ ਦਿਨ ਸੈਟਰਡੇ, ਛੁੱਟੀ ਵਾਲਾ ਦਿਨ ਆ, ਤੇ 10 ਵਜੇ ਤੋਂ ਸ਼ੁਰੂ ਹੋ ਜਾਣਾ ਸ਼ਾਮ ਦੇ 6 ਵਜੇ ਤੱਕ। ਤੇ ਨੀਤ ਜੀ ਇਹਦੇ ਵਿੱਚ ਕੋਈ ਹੈਗਾ ਆ ਕਿ ਸਵੇਰੇ 10 ਵਜੇ ਹੀ ਸਾਨੂੰ ਆਉਣਾ ਪੈਣਾ ਆ, ਜਾਂ ਕਿ ਜਦੋਂ ਵੀ ਕਿਸੇ ਕੋਲ ਟਾਈਮ ਆ ਉਦੋਂ ਹੀ ਆ ਸਕਦੇ ਆ? ਹੈਲੋ ਜੀ, ਆਰ ਯੂ 10 ਹੈਡ? ਵਜੇ ਤੋਂ ਟਾਈਮ? ਨਹੀਂ ਜ਼ਰੂਰੀ 10 ਵਜੇ ਹੀ ਸ਼ੁਰੂ ਹੋਣਾ ਆ, ਕਿ ਜਾਂ ਕਿਸੇ ਦਾ ਹਾਂਜੀ 12 o'clock ਆ ਸਕਦਾ ਕੋਈ ਇਨ ਬਿਟਵੀਨ? 10 to 6। 10 to 6 ਆਉਣਾ ਪੈਣਾ, ਸਾਰਾ ਦਿਨ ਉੱਥੇ ਰਹਿਣਾ ਆ ਫਿਰ, ਹਨਾ? ਅਗਰ ਦੇਖੋ ਜੀ ਤੁਸੀਂ ਕਿੰਨਾ ਪਹਿਲੇ ਜਾਣਾ ਚਾਹੁੰਦੇ ਹੋ that's fine, but it starts at 10। ਓਕੇ। ਤੇ ਦੇਖੋ ਜੀ 10 ਵਜੇ ਤੋਂ ਲੱਗ ਕੇ 6 ਵਜੇ ਤੱਕ ਤੁਸੀਂ ਇਹ ਦੇਖ ਲਓ ਕਿ ਤੁਹਾਨੂੰ ਟੀ ਵੀ ਉੱਥੇ ਮਿਲਣੀ ਆ, ਖਾਣਾ ਵੀ ਉੱਥੇ ਮਿਲਣਾ ਆ, ਉਹ ਵੀ ਹੈਲਥੀ ਖਾਣਾ ਮਿਲਣਾ ਆ, ਜਿਹੜਾ ਕਿ ਸਾਨੂੰ ਪਤਾ ਵੀ ਲੱਗ ਜਾਣਾ ਕਿ ਹੈਲਥੀ ਖਾਣਾ ਹੁੰਦਾ ਕੀ ਆ। ਵੈਸੇ ਆਪਾਂ ਤਾਂ ਇਕੱਲੇ ਸੈਲਡ ਨੂੰ ਹੀ ਕਹਿ ਦਿੰਦੇ ਆ ਹੈਲਥੀ ਚੀਜ਼ਾਂ ਆ, ਜਾਂ ਅਸੀਂ ਇੱਕ ਦੋ ਚੀਜ਼ਾਂ ਹੋਰ ਨਾਲ ਲਾ ਲੈਂਦੇ ਆ, ਪਰ ਹੈਲਥੀ ਚੀਜ਼ਾਂ ਹੋਰ ਵੀ ਬਹੁਤ ਕੁਛ ਹੈਗੀਆਂ ਆ। ਜਦੋਂ ਅਸੀਂ ਉੱਥੇ ਜਾਵਾਂਗੇ ਫਿਰ ਹੀ ਸਾਨੂੰ ਅਸਲੀ ਡਾਇਟ ਦਾ ਪਤਾ ਲੱਗੂਗਾ ਕਿ ਕੀ ਆ। ਫਿਰ ਸਾਡੀ ਭੈਣ ਯੋਗਾ ਕਰਾਉਂਦੀ ਆ, ਉਹਨੇ ਵੀ ਸਾਨੂੰ ਦੱਸਣਾ ਕਿ ਕਿੱਦਾਂ ਅਸੀਂ ਸਾਹ ਅੰਦਰ ਕੱਢਣਾ, ਕਿੱਦਾਂ ਬਾਹਰ ਲੈਣਾ, ਜਿਸ ਤਰ੍ਹਾਂ ਉਹਨਾਂ ਨੇ ਪਹਿਲਾਂ ਵੀ ਦੱਸਿਆ ਸੀਗਾ। ਸੋ ਇਹੋ ਜਿਹੀਆਂ ਗੱਲਾਂ ਸਿੱਖਣੀਆਂ ਆਪਾਂ। ਇਹ ਨਹੀਂ ਮੈਂ ਕਹਿੰਦੀ ਕਿ ਇਕੱਲੇ ਯੋਗਾ ਕਰਾਉਂਦੇ ਆ, ਤੁਸੀਂ ਸਾਰੇ ਹੀ ਯੋਗਾ ਮਾਸਟਰ ਹੋ। ਅੱਜ ਕੱਲ੍ਹ ਕਾਫੀ ਜਗ੍ਹਾ ਦੇ ਉੱਤੇ ਯੋਗਾ ਹੋ ਰਿਹਾ, ਪਰ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਯੰਗਸਟਰ ਆ, ਇਹਨਾਂ ਥੋੜ੍ਹਾ ਜਿਹਾ ਜ਼ਿਆਦਾ ਮਸਾਲਾ, ਥੋੜ੍ਹੇ ਜਿਹੇ ਜ਼ਿਆਦਾ ਆਈਡੀਆਜ਼ ਇਹਨਾਂ ਦੇ ਆਪਣੇ ਮੁਤਾਬਕ ਹੋਣਗੇ, ਜਿਹਦੇ ਨਾਲ ਸਾਨੂੰ ਥੋੜ੍ਹਾ ਜਿਹਾ ਜ਼ਿਆਦਾ ਇਫੈਕਟ ਹੋ ਸਕਦੇ, ਸਾਨੂੰ ਜ਼ਿਆਦਾ ਸਮਝ ਵੀ ਲੱਗ ਸਕਦੀ ਹੈ। ਤੁਸੀਂ ਇਹ ਵੀ ਨਹੀਂ ਡਰਨਾ ਕਿ ਉਹ ਇੰਗਲਿਸ਼ ਇਕੱਲੇ ਬੋਲਦੀਆਂ, ਸਾਨੂੰ ਪੰਜਾਬੀ ਕਿੱਦਾਂ ਆਊਗੀ, ਨਹੀਂ, ਉਹ ਸਾਰਾ ਕੁਛ ਸਮਝਦੇ ਆ, ਸਾਰਾ ਕੁਛ ਬੋਲਦੇ ਆ। ਤੁਸੀਂ ਕਿਸੇ ਨੇ ਵੀ ਡਰਨਾ ਨਹੀਂ, ਇੰਗਲਿਸ਼ ਪੰਜਾਬੀ ਤੁਹਾਨੂੰ ਸਾਰਾ ਕੁਛ ਹੀ ਉੱਥੇ ਮਿਲੂਗੀ। ਜਿਸ ਤਰ੍ਹਾਂ ਅੱਜ ਮੈਂ ਡਰਦੀ ਸੀਗੀ ਕਿ ਇਹਨਾਂ ਨੇ ਇੰਗਲਿਸ਼ ਬੋਲਣੀ ਹੈ ਤੇ ਮੈਨੂੰ ਤਾਂ ਮੂਹਰੇ ਪਤਾ ਹੀ ਨਹੀਂ ਲੱਗਣਾ, ਤੇ ਇਸੇ ਕਰਕੇ ਤਰਸੇਮ ਸਿੰਘ ਜੀ ਨੂੰ ਸਪੈਸ਼ਲ ਰਿਕੁਐਸਟ ਕੀਤੀ ਕਿ ਤੁਸੀਂ ਜ਼ਰੂਰ ਆਵੋ, ਤੇ ਪਰ ਨਹੀਂ, ਅਸੀਂ ਸਾਰਿਆਂ ਨੇ ਰਲ ਮਿਲ ਕੇ ਸਾਰਾ ਕੰਮ ਕਰ ਲਿਆ ਆ। ਸੋ ਤੁਸੀਂ ਵੀ ਨਹੀਂ ਡਰਨਾ, ਤੁਸੀਂ ਵੀ ਜ਼ਰੂਰ ਜਾਣਾ। ਤਰਸੇਮ ਸਿੰਘ ਜੀ ਤੁਸੀਂ ਹੋਰ ਦੱਸੋ, ਤੁਹਾਨੂੰ ਕਿੱਦਾਂ ਲੱਗਾ ਇਹਨਾਂ ਦਾ ਆਈਡੀਆ? It was very informative and I enjoyed it. And especially I enjoyed because it is second or third generation, whoever they are, they are Yeah. taking interest in the lively issues of life, which are very, very useful. ਤੇ ਮੈਂ ਇਹਨਾਂ ਦੇ ਜਿਹੜੇ tried and tested methods ਹੈਗੇ ਨੇ ਜਾਂ techniques ਹੈਗੀਆਂ ਨੇ, I would like ਕਿ ਸਾਰੇ ਉਤੋਂ ਕੁਝ learn ਕਰਕੇ, whatever you can learn, whatever you're interested, whatever your problems are, ਉਹਨਾਂ ਤੇ ਜਾਓ। ਮੈਂ ਕਿਹਨਾਂ ਸੁਝਾਅ ਦੇਣਾ ਚਾਹੁੰਦਾ ਕਿ ਸਾਡੇ ਜਿਹੜੇ elderly ਬੰਦੇ ਹੈਗੇ ਨੇ, sort of like me, I'm not asking for myself, ਉਹਨਾਂ ਲਈ ਨਾ perhaps 2 tickets reserve ਕਰੋ, ਉਹਨਾਂ ਨੂੰ free ਦੇ ਦਿਓ। ਜੇ ਤੁਹਾਨੂੰ ਕੋਈ ਪੈਸੇ ਵਜੋਂ ਪ੍ਰੋਬਲਮ ਆਏਗੀ then talk to ਪਰਵਿੰਦਰ ਜਾਂ to me through ਪਰਵਿੰਦਰ। ਤੇ ਐਸੀ ਕੋਈ ਬਾਤ ਨਹੀਂ, people are very generous in this। ਤੁਹਾਡੇ ਉੱਧਰ ਬਹੁਤੇ ਅਮੀਰ ਬੰਦੇ ਰਹਿੰਦੇ ਨੇ ਸਲੋਵਲ, ਤੇ ਮੈਂ ਚਾਹੁੰਦਾ ਕਿ ਉਹਨਾਂ ਨੂੰ ਕਿਸੇ ਤਰੀਕੇ ਨਾਲ ਅੰਦਰ ਲਿਆਓ, ਉਹਦੇ ਨਾਲ ਜਨਰੇਸ਼ਨਲ ਗੈਪ ਵੀ ਘਟੇਗਾ ਤੇ ਉਹਨਾਂ ਦੀ ਰੈਕੋਗਨੀਸ਼ਨ ਵੀ ਹੋਏਗੀ। ਇਟ ਵਿਲ ਸਰਵ ਟੂ ਪਰਪਸਸ, ਸਾਈਕੋਲੋਜੀਕਲ ਐਜ਼ ਵੈਲ ਐਜ਼ ਸੋਸ਼ਲ। ਭੁੱਲਾਂ ਚੁੱਕਾਂ ਦੀ ਖਿਮਾ ਜੀ ਜੇ ਕੋਈ ਗਲਤ ਲਫ਼ਜ਼ ਬੋਲਿਆ ਗਿਆ। ਨਹੀਂ ਜੀ, ਬਿਲਕੁਲ, ਤੁਸੀਂ ਤਾਂ ਹਮੇਸ਼ਾ ਐਕਸਪਰਟ ਹੋ, ਸਾਰਾ ਕੁਛ ਸਹੀ ਕਰਦੇ ਹੋ, ਤੇ ਗੱਲ ਤਾਂ ਸਾਡੇ ਵਰਗਿਆਂ ਦੀ ਆ ਜਿਹਨਾਂ ਨੂੰ ਕੁਛ ਆਉਂਦਾ ਹੀ ਨਹੀਂ। ਤੇ ਬਿਲਕੁਲ ਜੀ, ਧੰਨਵਾਦ ਕਰਦੇ ਹਾਂ ਅਸੀਂ ਤਰਸੇਮ ਸਿੰਘ ਜੀ ਦਾ ਵੀ, ਜਿਨ੍ਹਾਂ ਨੇ ਅੱਜ ਬਹੁਤ ਬਿਜ਼ੀ ਸਨ ਤਾਂ ਵੀ ਸਾਡੇ ਵਾਸਤੇ ਟਾਈਮ ਕੱਢਿਆ। ਤੇ ਅਸੀਂ ਸਾਰਿਆਂ ਦਾ ਹੀ ਇੱਕਦਮ ਫਿਰ ਸਿੱਖ ਚੈਨਲ 'ਤੇ ਤੁਹਾਡਾ ਵੈਲਕਮ ਵੀ ਕਰਦੇ ਹਾਂ, ਤੇ ਤੁਹਾਡਾ ਥੈਂਕਸ ਵੀ ਕਰਦੇ ਹਾਂ ਸਾਰੀਆਂ ਭੈਣਾਂ ਦਾ ਕਿ ਤੁਸੀਂ ਇੰਨੇ ਬਿਜ਼ੀ ਹੋਣ ਦੇ ਬਾਵਜੂਦ ਵੀ ਇੰਨਾ ਸਾਡੇ ਵਾਸਤੇ ਟਾਈਮ ਕੱਢਿਆ। ਤੇ ਅਸੀਂ ਫਿਰ ਆਪਣੇ ਦਰਸ਼ਕਾਂ ਨੂੰ ਇਹ ਕਹਿੰਦੇ ਕਿ ਅਗਰ ਤੁਸੀਂ ਹਜੇ ਵੀ ਚਾਂਸ ਹੈਗਾ, ਅਗਰ ਤੁਸੀਂ 2 ਟਿਕਟਾਂ ਫ੍ਰੀ ਲੈਣੀਆਂ ਤੇ ਤੁਸੀਂ ਸਾਨੂੰ ਫੋਨ ਕਾਲ ਕਰ ਸਕਦੇ ਹੋ ਤਾਂ ਕਿ ਤੁਹਾਨੂੰ 2 ਟਿਕਟਾਂ ਫ੍ਰੀ ਮਿਲ ਜਾਣ। ਤੁਸੀਂ ਫ੍ਰੀ ਲਈ ਵੀ ਲੈ ਸਕਦੇ, ਟਿਕਟਾਂ ਫੋਨ ਕਰ ਸਕਦੇ। ਫਿਰ ਹੁਣ ਆਪਾਂ ਕੀ ਕਰ ਸਕਦੇ ਹਾਂ, ਨਾ? ਤੇ ਬਾਅਦ ਵਿੱਚ ਫਿਰ ਤੁਸੀਂ ਕਹਿਣਾ ਆ ਕਿ ਉਹ ਮੈਨੂੰ ਚਾਹੀਦੀ ਸੀ, ਮੈਨੂੰ ਦੱਸਿਆ ਨਹੀਂ। ਸੋ ਤੁਸੀਂ ਹੁਣ ਫੋਨ ਕਾਲ ਕਰੋ ਤੇ ਆਪਣੀਆਂ 2 ਟਿਕਟਾਂ ਜ਼ਰੂਰ ਫ੍ਰੀ ਪਾਓ। ਤੇ ਬੁਕਿੰਗ ਨੰਬਰ ਹੈ ਜੀ, ਨੰਬਰ ਹੈਗਾ ਉਹਨਾਂ ਦਾ 7544127290,
ਜੋ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ, ਤੇ ਉਹਨਾਂ ਦੀ ਵੈਬਸਾਈਟ www.deepaspira.com, ਸੋ ਤੁਸੀਂ ਉਹ ਵੀ ਕਰ ਸਕਦੇ ਹੋ। ਤੇ ਨੀਤ ਦਾ ਵੀ ਤੁਹਾਡੇ ਕੋਲ ਹੈਗਾ ਆ ਪਹਿਲਾਂ ਵੀ ਨੰਬਰ, ਤੇ ਤੁਸੀਂ ਜਦੋਂ ਆਊਟਮਾਈਲ ਵੇ ਆਫ ਲਿਵਿੰਗ ਤੇ ਜਾਓਗੇ ਤਾਂ ਤੁਹਾਨੂੰ ਮੈਨੂੰ ਲੱਗਦਾ ਸਾਰੀ ਇਨਫੋਰਮੇਸ਼ਨ ਉੱਥੋਂ ਵੀ ਮਿਲ ਜਾਣੀ ਹੈ। ਸੋ ਤੁਸੀਂ ਦੀਪ ਜੀ, ਮੈਂ ਇੱਕ ਗੱਲ ਪੁੱਛਣਾ ਭੁੱਲ ਗਈ, ਤੁਸੀਂ ਨਾਂ ਬੜਾ ਸੋਹਣਾ ਲਿਖਿਆ, ਲਿਵਿੰਗ ਆਫ ਵੇ, ਇਹਦਾ ਨਾਂ ਬੜਾ ਵਧੀਆ ਰੱਖਿਆ ਤੁਸੀਂ, ਤੁਹਾਨੂੰ ਕਿੱਦਾਂ और ਸੋਚਿਆ ਕਿ ਤੁਸੀਂ मैं नहीं सोचा, ये जो मेडिटेशन किया अपने आप आ गया। ਇਹਦਾ ਥੋੜਾ ਜਿਹਾ ਦੱਸੋ ਇਹਦੇ ਬਾਰੇ ਕਿ ਤੁਸੀਂ ਕਾਹਤੋਂ ਇਹ ਨਾਂ ਰੱਖਿਆ। I it's very important to understand कि लाइफ विच जिंदगी च यूनिवर्स विच एक सच है ते एक कि सब कुछ चेंज होता है, and if we adapt to change we will live a better quality of life. And it's about understanding what change, as in seasonally, time, age, all of these, if you live with acceptance, then change is easier. And I feel like Yeah. as a society, we lack the tools to understand how we accept change. What are the seasons? What do the seasons represent? What foods are appropriate for every season? And understanding to eat mindfully, understanding to live seasonally, understanding that energy is passed on and that a lot of things are not in our control. We again can have a holistic view, and then we can ਥੈਂਕ ਯੂ approach our life in a ਥੈਂਕ better ਥੈਂਕ ਯੂ ਜੀ। ਤੇ ਸਾਡਾ ਹੁਣ ਟਾਈਮ ਹੋ ਗਿਆ, ਕਿਉਂਕਿ ਟਾਈਮ ਦਾ ਪਤਾ ਨਹੀਂ ਲੱਗਾ, ਕਿਉਂਕਿ ਅੱਜ ਅਸੀਂ ਗੈਸਟ ਜ਼ਿਆਦੇ ਸੀ ਤੇ ਟਾਈਮ wow. ਗੱਲਾਂ ਕਰਨ ਨੂੰ ਜ਼ਿਆਦਾ ਮਿਲ ਗਿਆ, ਪਰ ਅਸੀਂ ਬਹੁਤ ਛੇਤੀ ਕੀਤਾ ਪ੍ਰੋਗਰਾਮ। ਪਰ ਫਿਰ ਵੀ ਅਸੀਂ ਤੁਹਾਡੇ ਸਾਰਿਆਂ ਦਾ, ਜਿਹੜੇ ਸਾਨੂੰ ਦੇਖ ਰਹੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਜੇ ਤੁਸੀਂ ਹੁਣ ਇਹਨਾਂ ਸਾਰੇ ਗੈਸਟ ਦਾ ਮੈਂ ਧੰਨਵਾਦ ਕਰਦੀ ਹਾਂ, ਸਰਦਾਰ ਤਰਸੇਮ ਸਿੰਘ ਦਾ ਧੰਨਵਾਦ ਕਰਦੀ ਹਾਂ ਜੋ ਹਮੇਸ਼ਾ ਹੀ ਮੇਰੇ ਨਾਲ ਪ੍ਰੋਗਰਾਮ ਕਰਦੇ ਹਨ। ਤੇ ਫਿਰ ਵੀ ਤੁਸੀਂ, ਮੈਂ ਤੁਹਾਡੇ ਸਿੱਖ ਚੈਨਲ ਵੱਲੋਂ ਤੁਹਾਡਾ ਵੀ ਧੰਨਵਾਦ ਕਰਦੀ ਹਾਂ ਕਿ ਅਗਰ ਤੁਸੀਂ ਫਿਰ ਵੀ ਐਨੀ ਟਾਈਮ ਤੁਸੀਂ ਜਦੋਂ ਵੀ ਕੋਈ ਇਸ਼ੂ ਹੋਵੇ ਜਾਂ ਤੁਸੀਂ ਕੋਈ ਗੱਲਬਾਤ ਸਾਡੇ ਨਾਲ ਆਪਣੀ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਐਨੀ ਟਾਈਮ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਵੈਲਕਮ ਆਲਵੇਜ਼ ਸਿੱਖ ਚੈਨਲ ਤੇ। ਤੁਹਾਡਾ ਤੇ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ, ਕਿਉਂਕਿ ਸਾਡੇ ਜਦੋਂ ਯੰਗਸਟਰ ਇੱਧਰ ਨੂੰ ਵੱਧਦੇ ਆ ਤਾਂ ਮੈਨੂੰ ਤਾਂ ਬਹੁਤ ਖੁਸ਼ੀ ਹੁੰਦੀ ਹੈ ਕਿ ਕੋਈ ਨਾ ਕੋਈ ਤਾਂ ਅੱਗੇ ਆ ਰਿਹਾ ਆ, ਕਿਉਂਕਿ ਅਸੀਂ ਤਾਂ ਹੁਣ ਜਾਣਾ ਗਾਂਹ ਨੂੰ ਤੇ ਤੁਸੀਂ ਹੀ ਅੱਗੇ ਨੂੰ ਵਧਣਾ ਹੈ। ਸੋ ਇਹਨਾਂ ਦਾ ਆਪਾਂ ਬਹੁਤ ਧੰਨਵਾਦ ਕਰਦੇ ਹਾਂ। ਤੇ ਤੁਸੀਂ ਜੀ ਇੱਕ ਵਾਰੀ ਫਿਰ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਇਸ ਇਵੈਂਟ ਤੇ ਜ਼ਰੂਰ ਜਾਣਾ ਆ, ਕਿਉਂਕਿ ਆਪਾਂ ਨੂੰ